मैं थोड़ा भी डॉक्टर हरीश मल्होत्रा अज फिर हफ्तावारी प्रोग्राम सोच दे सफर थोड़े लैके हाजिर हाँ। जिस तरह तुम्हें पता है कि इस हफ्तावारी प्रोग्राम के मैं पहला अपनी किताब सफलता के भेद विचों पहला एक चैप्टर पढ़ता तो फिर थोड़े टेलीफोन कॉल्स राही आप संवाद रचाने की कोशिश करते हैं उन्होंने नुकत्या जोड़े मैं उस लेख के उठाए होंगे आ जान कि कुछ नुकते जिन्हों बारे शायद मैं गल ना की हो हूँ तो ही जोड़ा है टेलीफोन कॉल्स करके क्यू अप कर सकते हैं लाइन अप कर सकते हैं साड़ा नंबर जोड़ा है वो स्क्रीन के थले भी आ रहा है 0300 770 2246 जो तुम बरतानिया तो फोन कर रहे हैं तो जो तुम बरतानिया तो बहर तो फोन कर रहे हैं तो फिर तुम्हें 0044 नंबर जुड़ा पेगा तो उस तो बाद 300 770 2246 नंबर कमाना पेगा। जिस तरह तुम्हें पता है कि पिछले हफ्ते इतने बरतानिया के हैलोवीन जोड़ा सी वह त्यौहार मनाया गया जिसका कनैक्शन ये हादसे नाल भी यानी कि जहाँ कुछ रियलिटी भी हो सकता पिछले जमाने में शायद ये मानते हो तो शायद अजे भी कुछ बहुत सारे लोग मानते हो कि भूत प्रेत होंदिया है चुड़ेल होंदिया है तो बहुत सारे लोगों यह मैं इन्हें हिस्टरी से पढ़ रहा बहुत सारे लोगों ये चुड़ेल कह के जालते भी रहे है मारते भी रहे है तो जोड़े भूत प्रेत को क्ढन के लिए इन्हों जे पादरी है उन्होंने भी कोई घट नहीं की वह भी यानी कि है कुटते मारते तो होर कई कुछ ही उन्होंने करते रहे है पर यह मसला जोड़ा है साढ़े अपने मुआशरे में साढ़े अपने एशियन भाईचारे में बहुत ज़्यादा है तो मैं समझा ले क्योंकि मैं इस किताब लेख लिखा सगा तो इस करके मैं यह समझ लिया भी इस हफ्ते जो मैं इस लेख में पढ़ा तो वह ज़्यादा रेलीवेंट है तो तुहानू भी पता है कि बहुत सारे साध बाबे होर पीर यानी कि अपने खाने वाले ओलीए गूठा छाप झोला छाप यानी कि डॉक्टर जोड़ा है ये पुछा देने वाले ये कई तरह के तुहाडे ते जोड़ा है इलाज का टकोच रचते हैं भी असी तुहाडा इलाज कर सकते हैं तो बहुत सारिया मौत भी यानी कि हुई इस मुल्क भी बहुत सारिया मौत हुई है सोशल सर्विस के कुछ केसिस नू मैं भी डील किया है तो बहुत सारे मेरे जोड़े सोशल वर्कर्स रह चुके हैं जानि कि जो सोशल सर्विस अजे भी काम करते हैं उन्होंने भी गाहे बगाहे योजा लेख जे योजा केसिस है जोड़े मैं इस लेख में मैनशन किए हैं उन्होंने नज़री पै हो सो यानी कि मैं लेख जोड़ा है अपना पढ़ना तो उस तो बाद जिस तरह मैं क्या है तुम हूँ तो ही टेलीफोन कॉल जड़िया लाइन अप कर लो क्योंकि मैं वो तो वह इस मामले में रड़कना चाहना ता कि मैं थोड़े वो तो वह विचार यानी कि जान सकता जे थोड़े कोई यहोजा घटना हुई है जिद भूत प्रेतना थोड़ा वास्ता पिया हो जाने के जहाँ तुम किसी सुनिया हो बहुत नज़दीकी तो जरूर यानी कि अपने जोड़े एक्सपीरियंस है उस यानी कि जरूर शेयर करो। यदा हैडिंग है जी क्यों चिंबड़ते हैं भूत प्रेत चुड़ेल भूत प्रेतों के चुड़ेलों का संबंध इंसान के ना पक्षी बरतारे नाल है इन्हों की अंगली संगली मानसिक सेहत नाल भी है ये कोई किंतु परंतु नहीं है कि मानसिक रोग किसी को भी किसी वक्त लग सकता है पर यह कहना कि किसी को भूत प्रेत या चुड़ेल चिंबड़ गई है दा कोई भी विज्ञानिक आधार नहीं है। भूतां प्रेतों काले इलम या चुड़ेलों बारे साढ़े छोटे हुंदे दे साफ दिमाग से घरों बाहरों किताबों से रेडियो टेलीविजन अखबारों आदि के माध्यम राही छापे लग जाते हैं इन्हां दी प्रोड़ता फिल्मां अध्यापक होर अखौती सियाने भी कर देते हैं इस सारे बरतारे पिछे जहालत का वड्डा हथ हुंदा है अते कुछ लुटुआं इन्हां गल्लां दा इन्ना ज़्यादा भरमा प्रचार किया हुंदा है कि यह कई सभ्याचारा का अनिखड़वां अंग बन जाता है। अबातबा बोलना अते आवाज़ां सुनाई देनियां मानसिक रोगों के लक्षण हैं इन्हां अलामतां का इलाज मानसिक रोगियों के डाक्टरों को है जिन्हें कई वरे पढ़ाई की तपस्या करके ज्ञान हासिल किया हुंदा है ना कि थोथे बाबियां पीरां साधां ज्योतिषियां ते तंत्रकां कोल है। ये कसरां दूर करन वाले लोग दुखी तो हैं ही सगो जालम हथियारे लोटू अते जरमाइश पेशावर भी हैं इन्हां ठगां का कारोबार लोगों की मूर्खता अते सभ्याचार दीआं ढाऊ कदरां कीमतां ते निर्भर करता है। ये कदरां कीमतां अते वरतारिआं विच धार्मिक रंगत होण करके इन्हां विचों निकलना कई बार आम नारी पुरश लई मुश्किल हो जाता है ते हड़ विच रुड़े जांदे कखां कानां वांग बस फिर इस विच ओह रुड़े ही जांदे हन। मानसिक कसरां दे कारणां नूं
मनोविज्ञानक मार ही जान सकते हैं, ना कि गुट्ठा छाप बाबे साध जिन्होंने कदे यूनिवर्सिटी का मूँह तक नहीं देखा होंगे। देखण सुनने ते पढ़ने च यह भी आया है कि मानसिक रोगी उन्हां सभ्याचारां ते मुल्कां विच ज़्यादा तशद्दुद सहारदे हन जिथे अनपढ़ता अते जहालत का बोलबाला होवे, अते उत्थे ही ये खौती डाक्टर बाबे औलीए खुंभां वांग पैदा हुंदे हन। यही कारण है कि इन्हां दी हट्टियां डेरे सिर्फ भारत पाकिस्तान बंगलादेश जां मिडल ईस्ट के मुल्कों में ही नहीं हैं, सगों अफ्रीकन मुल्कों में भी भरमार है। इन्हों का सब तो बड़ा हथियार वो अतर्कशील विश्वास है जो पुश्तां दर पुश्तां चलिया आता है। जब ये लोग बरतानिया वर्गे मुल्कों में आ जाते हैं तो अपने घिनौने विश्वास और रीति रिवाज भी नाल ही लै आते हैं। बरतानिया वर्गे विकसित मुल्क में जब काले इलम के भूचलियां के नाते मासूम बच्चों के कतल करते आते हैं जां उन्हां दे शरीर उन्हां ते शरीरक ते मानसिक तशद्दुद किया जाता है तो गल बाहर निकल ते इन्हां अजड लोगों दीआं करतूतां दा पर्दाफाश हो जाता है। पुलिस सोशल सर्विस अते पढ़ाई दा महकमा हरकत विच आ जाता है। इन्हां सरकारी महकमां नूं भी कार्रवाई तां ही करनी पैंदी है कि इत्थे बच्चों उपर किसी भी तरह के जुल्म खिलाफ़ कानून हन। वैसे गोरियां नूं की चट्टी पई है कि वह मूर्ख लाने दीआं करतूतां विच दखल देण। अगर वो इन्हां नूं इन्हां दीआं लाणतां बारे सचेत करन दी भी कदे कोशिश करन तां उन्हां उपर दोष मढ़ाया जांदा है कि ये नस्लवादी गोरे साडे सभ्याचार दीआं कदरां कीमतां दी कदर नहीं करदे। इन्हां सरकारी इदारियां ने इसे करके बहुत ही बार चुप वट्टी हुंदी है कि साडा ठेका छोड़ लिया कि इन्हां मूर्खां नूं सुधारीए, अते नाले जो को कर्म ये करते हैं अपने बच्चों ते ही करते हैं। अते दूजी गल नस्लवाद की भी है कि ये भूचड़ेलां ते काले जादू वालियां करतूतां गोरे बच्चों ते नहीं करते। जिहड़े देसी ते काले अफसर इन्हां सरकारी इदारियां विच भर्ती कीते हुंदे हन उन्हां विचों बहुते इन्हां गैर विज्ञानक ते अतर्कशील वर्तारियां दे धारनी हुंदे हन, अते उन्हां विच उस कण दी घाट हुंदी है जो गोरियां नूं ललकार सके कि तुसीं इस शोषण बारे क्यों नहीं कुछ कर रहे। इस तों बिना बहुते सरकारी अफसर चाहे वह गोरे देसी जां काले होण उन्हां विच ठाठां मारन दा जज्बा भी कित्थे हुंदा है कि इस लाणत की सफाई लई लोकां नूं सचेत अते लामबद्ध करन। इन्हां अफसरां दा मकसद सिर्फ रोटी कमाउणा हुंदा है कि हर महीने तनखाह मिल रही है, वो वाधू की सिरदर्दी लैण विच यकीन नहीं करते। नाले जद एक दा दिल गुरदे वाला अते लोक हितू सरकारी अफसर अपने वड्डे अफसरां ते जोर पा के इस पासे नूं गल भी तोड़दा है तां उहदे खिलाफ उहदे अपने देसी लोग ही जहाज छेड़ेंदे हन कि इह साडे सभ्याचार नूं एवें बदनाम कर रहा। जद गल वितों बाहरी हो जाए तो फिर सरकारी इदारे सिर्फ हिदायतां जारी कर देंदे हन कि जब भूत चड़ेलां काले इलम तंत्रकां आदि कोई केस आए तो इन्हां हिदायतां मुताबक काम किया जाए। उन्हां हिदायतां मगर कोई कानूनी कंध ना होण करके वह कागज़ शेल्फां ते पै खंडित हो जाते हैं। सारे मसौदे विच मासूम जिंदां तसीहे सहारदियां रहिंदियां हन अते उन्हां उपर कामक शरीरक अते मानसिक तशद्दुद जारी रहिंदा है। उदाहरण के तौर पर 14 जनवरी 2010 के कम्यूनिटी केयर मैगजीन में छपे आर्टिकल मुताबक सन 2000 तो लैके 2006 तक 72 केस यहोजे सामने आए जिथे बच्चों उत्ते हर तरह का तशद्दुद किया गया कि उन्होंने भूत प्रेत सन जां चड़ेलां चिमड़ियां सन। ये केस तो सिर्फ उ ही सन जो सरकारी अदारियां की नज़र चढ़ गए। इस तो बिना होर भी कई केस होणगे जो अंदरगती दबा दिए गए जां कई कारणों करके बाहर नहीं आ सके। घर की गरीबी तलाक जां परिवार विच कोई होर आफत आ जाणते इन्हां भोले भाले बच्चों नूं दोषी ठहरा के इन्हां दा काले इलम दे नां ते शोषण किया जाता है। यह शोषण आम करके बच्चों के घरां विच उन्हां दे मापिआं जां नज़दीकी रिश्तेदारों द्वारा हुंदा है। कई केसां विच धार्मिक अदारां विच इह करतूतां कीतियां जांदियां हन कि असीं भूतां प्रेतां चड़ेलां आदि नूं बाहर कढ रहे हां। हैंडजर्थ बर्मिंगम दी लेटन रोड ते मई 2008 विच केस होया जिथे 7 साला बच्ची खैरा अशाक नूं भुख्या रख के मारता गया कि उहदे विच भूत प्रेत सन अते उह इक चड़ेल सी। इस बच्ची नूं कई महीने भुखी रखिया गया अते अगर उहने कदे भुख दी मारी ने रसोई विच कुछ खाण दी कोशिश कीती तां उहनूं ठंड विच नंगी खड़ी करके रख सजा दित्ती गई। कटापा जाण तों इलावा उहनूं पखे मूहरे 24 घंटे हथ उपर करके खड़ा रखिया जांदा सी। खैरा दे नाल रहिंदे होर 5 बच्चों नाल भी इहो जिही घिनौना वर्ताव किया जांदा सी। अगर दित्ती सजा दा बच्चे विरोध करते सन तो उन्हां उपर ठंडे पानी की बाल्टी पा दी जाती सी। अगर बच्चे बिना याच तो चॉकलेट भी खा लेंदे सन तो उन्हां नूं सजा दे तौर पर इन्ने ज़्यादा चॉकलेट खवाए जाते सन कि वह बीमार हो जाए। एक होर केस में 15 साल बच्ची नूं स्कूल इस करके भेजना बंद करता कि उहदे विच भूत प्रेतां का वासा है।
ਅਤੇ ਜਦ ਸਕੂਲ ਵਾਲਿਆਂ ਇਸ ਬਾਰੇ ਪਤਾ ਕਰ ਲਈ, ਸਰਕਾਰੀ ਅਫਸਰਾਂ ਨੂੰ ਘਰ ਭੇਜਿਆ ਕਿ ਬੱਚੀ ਸਕੂਲ ਕਿਉਂ ਨਹੀਂ ਆ ਰਹੀ, ਤਾਂ ਮਾਂ ਨੇ ਕਿਹਾ ਕਿ ਅਫਸਰਾਂ ਨੂੰ ਵੀ ਉਹਦੇ ਘਰ ਭੂਤ ਪ੍ਰੇਤ ਹੀ ਭੇਜ ਰਹੇ ਹਨ। ਭੂਤ ਪ੍ਰੇਤ ਸਿਰਫ ਬੱਚੀਆਂ ਨੂੰ ਹੀ ਨਹੀਂ ਚੰਬੜਦੇ, ਸਗੋਂ ਮੁੰਡਿਆਂ ਨੂੰ ਵੀ ਇਹਨਾਂ ਦੇ ਵਾਸੇ ਬਾਰੇ ਵਿਸ਼ਵਾਸ ਕੀਤਾ ਜਾਂਦਾ ਹੈ। 2001 ਵਿੱਚ ਇੱਕ ਬੱਚੇ ਦਾ ਕਤਲ ਕਰਤਾ ਗਿਆ ਕਿ ਉਹਦੇ ਸਰੀਰ ਦੇ ਅੰਗ ਥੇਮਸ ਦਰਿਆ ਲੰਡਨ ਵਿੱਚੋਂ ਲੱਭੇ ਸਨ। ਅੰਗਾਂ ਤੋਂ ਬਿਨਾਂ ਲਾਲ ਕਸ਼ਹਿਰਾ ਅਤੇ ਕੁਝ ਹੋਰ ਚੀਜ਼ਾਂ ਵੀ ਮਿਲੀਆਂ ਜੋ ਤਾਂਤਰਿਕ ਨੇ ਕਤਲ ਵੇਲੇ ਵਰਤੀਆਂ ਸਨ। ਧਰਮ ਦਾ ਚੋਲਾ ਪਾਏ ਇਹਨਾਂ ਬਾਬਿਆਂ, ਸਾਧਾਂ, ਤਾਂਤਰਿਕਾਂ ਦਾ ਸਫਾਇਆ ਕਰਨਾ ਜ਼ਰੂਰੀ ਹੈ ਤਾਂ ਕਿ ਬੱਚਿਆਂ ਦਾ ਸ਼ੋਸ਼ਣ ਰੁਕ ਸਕੇ। ਇਹਨਾਂ ਕਾਤਲਾਂ, ਲੁਟੇਰਿਆਂ, ਫਰੇਬੀਆਂ ਅਤੇ ਜਾਹਲ ਲੋਕਾਂ ਦੀ ਸੰਘੀ ਕਾਨੂੰਨੀ ਕਾਰਵਾਈ ਨਾਲ ਅਤੇ ਇਹਨਾਂ ਖਿਲਾਫ਼ ਮੋਰਚਾ ਲਾ ਕੇ ਕੁੱਟੀ ਜਾ ਸਕਦੀ ਹੈ। ਇਹ ਸਾਰੇ ਕੰਮ ਵਿੱਚ ਕਣ ਵਾਲੀਆਂ ਅਤੇ ਨਰੋਈਆਂ ਜ਼ਮੀਰਾਂ ਦੀ ਲੋੜ ਹੈ। ਜਿੱਥੇ ਇਹ ਫਰੇਬੀ ਸਾਡੇ ਸੱਭਿਆਚਾਰ ਦੀਆਂ ਸਿਹਤਮੰਦ ਕਦਰਾਂ ਕੀਮਤਾਂ ਦਾ ਘਾਣ ਕਰਦੇ ਹਨ, ਉੱਥੇ ਸਾਨੂੰ ਬਾਹਰਲੇ ਮੁਲਕਾਂ ਵਿੱਚ ਬਦਨਾਮ ਵੀ ਕਰਦੇ ਹਨ ਕਿ ਅਸੀਂ ਅਜੇ ਵੀ ਕਿੰਨੇ ਅਜੱਡ ਅਤੇ ਅਸੱਭਿਅਕ ਹਾਂ। ਦੂਜੇ ਪਾਸੇ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਜਿਹੜੇ ਧਰਮ ਅਤੇ ਉਹਨਾਂ ਦੀਆਂ ਧਾਰਮਿਕ ਪੁਸਤਕਾਂ ਭੂਤ ਪ੍ਰੇਤਾਂ ਚੜੇਲਾਂ ਬਾਰੇ ਦੱਸਦੇ ਹਨ, ਉਹ ਅੱਜ ਦੇ ਵਿਗਿਆਨਕ ਅਤੇ ਤਰਕਸ਼ੀਲ ਯੁੱਗ ਵਿੱਚ ਕਿੱਥੇ ਖੜ੍ਹਦੇ ਹਨ ਅਤੇ ਇਹਨਾਂ ਅਜੇ ਤੱਕ ਲੋਕਾਂ ਦੀ ਮਾਨਸਿਕ ਉਨਤੀ ਵਿੱਚ ਕਿੰਨਾ ਯੋਗਦਾਨ ਪਾਇਆ ਹੈ। ਡੰਗਾਈ ਵਿੱਚ ਸੋਚੀਏ ਤਾਂ ਇਹਨਾਂ ਦਾ ਇੱਕੋ ਇੱਕ ਮਨਸ਼ਾ ਸਾਫ਼ ਜ਼ਾਹਰ ਹੁੰਦਾ ਹੈ ਕਿ ਲੋਕਾਂ ਨੂੰ ਸਵਰਗ ਨਰਕ ਦੇ ਝੂਠੇ ਲਾਰਿਆਂ ਅਤੇ ਭੰਬਲ ਭੂਸਿਆਂ 'ਚ ਪਾ ਕੇ ਭੂਤਾਂ ਪ੍ਰੇਤਾਂ ਚੜੇਲਾਂ ਦੇ ਨਾਂ 'ਤੇ ਮਾਨਸਿਕ, ਸਰੀਰਕ ਅਤੇ ਆਰਥਿਕ ਸ਼ੋਸ਼ਣ ਕੀਤਾ ਜਾਵੇ। ਅਸੀਂ ਆਪਣੀ ਹੱਡ ਭਾਨਵੀਂ ਕਮਾਈ ਅਤੇ ਆਪਣੇ ਜਿਗਰ ਦੇ ਟੋਟਿਆਂ ਦੇ ਹੋਰ ਅਜੇ ਕਿੰਨੀ ਦੇਰ ਇਹਨਾਂ ਠੱਗਾਂ ਅਤੇ ਕਾਤਲਾਂ ਤੋਂ ਘਾਣ ਕਰਾਉਂਦੇ ਰਹਾਂਗੇ। ਇਹ ਤਾਂ ਸੀ ਮੇਰਾ ਇਹ ਛੋਟਾ ਜਿਹਾ ਲੇਖ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕੀਤਾ, ਅਤੇ ਮੈਂ ਹੁਣ ਤੁਹਾਡੇ ਟੈਲੀਫੋਨ ਕੋਲਸ ਦੀ ਵੇਟ ਕਰ ਰਿਹਾ ਤਾਂ ਕਿ ਆਪਾਂ ਇਸ ਬਹੁਤ ਹੀ ਜ਼ਰੂਰੀ ਮਸਲੇ 'ਤੇ ਅੱਜ ਡਿਸਕਸ ਕਰ ਸਕੀਏ। ਹੈਲੋ ਜੀ, ਕੌਣ ਤੇ ਜੀ, ਕਿੱਥੋਂ ਬੋਲਦੇ ਹਾਂ? ਵੈਲਕਮ ਹੈ ਜੀ। ਡਾਕਟਰ ਸਾਹਿਬ, ਮੈਂ ਜਗਦੀਸ਼ ਸਿੰਘ ਬੋਲਦਾ ਜੀ, ਗਲਾਸਗੋ ਤੋਂ। ਜਗਦੀਸ਼ ਸਿੰਘ ਜੀ, ਤੁਹਾਡਾ ਵੈਲਕਮ ਹੈ ਗਲਾਸਗੋ ਤੋਂ, ਕੀ ਕਹਿਣਾ ਚਾਹੋਗੇ? ਮੈਂ ਸੋਚਿਆ ਸੀ ਤੁਸੀਂ ਸ਼ਾਇਦ ਅੱਜ ਵਿੱਚ ਵਾਲਾ ਹੈਟ ਪਾ ਕੇ ਆਉਂਗੇ। ਪਿਛਲੇ ਦਿਨੀ ਸਾਡੇ ਕੋਲ ਟੀਕਾ ਲੱਗਣਾ ਸੀਗਾ, ਉਹ ਬੂਸਟਰ। ਹਾਂਜੀ ਹਾਂਜੀ। ਅਸੀਂ ਟੀਕਾ ਲਾਉਣ ਗਏ ਤੇ ਉੱਥੇ ਸਟਾਫ ਜਿੰਨਾ ਵੀ ਸੀਗਾ ਨਾ, ਹਾਂਜੀ, ਉਹ ਸਾਰਿਆਂ ਨੇ ਤਿੱਖੀ ਟੋਪੀ ਵਾਲੀ ਜਿਹੜੀ ਹੁੰਦੀ ਨਾ, ਤਿੱਖੀ ਜਿਹੀ, ਹਾਂਜੀ, ਉਹ ਪਾਈ ਹੋਈ ਗਲਾਂ ਦੇ ਵਿੱਚ, ਉਹ ਕਮੀਜ਼ਾਂ ਉਹਨੇ ਸਕੈਲਟਨ ਪਾਇਆ ਹੋਇਆ, ਤੇ ਕਹਿੰਦੇ ਜੀ, ਮੈਂ ਵੀ ਇਹ ਕਹਿੰਦੇ ਇਹ ਹਾਲਵੇ ਨੇ ਨਾ, ਇਸ ਕਰਕੇ ਅਸੀਂ ਪੇਸ਼ੈਂਟ ਨੂੰ ਖੁਸ਼ ਰੱਖਣ ਲਈ ਵੀ ਉਦਾਸ ਨਾ ਹੋਣ, ਸੂਈ ਜਾਂ ਜਿਹੜਾ ਡਰ ਹੈਗਾ ਉਹ ਬਚਿਆ ਰਹੇ, ਬਿਲਕੁਲ, ਅਸੀਂ ਉਹਨਾਂ ਨੂੰ ਮਨੋਰੰਜਨ ਕਰਨ ਲਈ ਇਹ ਅਸੀਂ, ਬਿਲਕੁਲ ਬਿਲਕੁਲ, ਮੈਂ ਕਿਹਾ ਵੀ ਇਹ NHS ਵਾਲਿਆਂ ਨੇ ਵਰਦੇ ਕਹਿੰਦੇ ਨੇ ਅਸੀਂ ਆਪਣੀ ਮਰਜ਼ੀ ਨਾਲ ਪਾਈਆਂ। ਅੱਛਾ, ਗੱਲ ਅਸੀਂ ਕਰਦੇ ਹਾਂ ਵਿਦੇਸ਼ਾਂ ਵਿੱਚ ਹਾਲਵਿਨ ਜਿਹੜੀ ਹੈ ਨਾ, ਆਮ ਘਰਾਂ ਦੇ ਵਿੱਚ ਜਿਸ ਵੇਲੇ ਮਨਾਉਂਦੇ ਆ, ਉਹ ਬੱਚਿਆਂ ਦਾ ਮਨੋਰੰਜਨ ਕੀਤਾ ਜਾਂਦਾ, ਤੇ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਡਰੈਸ ਪਵਾ ਦਿੰਦੇ ਆ ਜਿਹਦੇ 'ਚ ਉਹ ਟ੍ਰਿਕ ਔਰ ਟ੍ਰੀਟ ਕੋਈ ਹੁੰਦਾ ਵੀ ਉਹ ਘਰਾਂ ਵਿੱਚ ਜਾ ਕੇ ਜਿਹਦੇ ਸਭ ਤੋਂ ਸੋਹਣੀ ਉਹ ਡਰਾਉਣੀ ਜਾਂ ਸੋਹਣੀ ਡਰੈਸ ਹੋਵੇ ਤੇ ਉਹਨੂੰ ਫਿਰ ਸਵੀਟੀਆਂ, ਕੋਈ ਐਪਲ ਵਗੈਰਾ ਉਹ ਦੇ ਦਿੰਦੇ ਆ, ਕੁਛ ਲੋਹੜੀ ਵਰਗਾ ਇਹ ਥੋੜਾ ਥੋੜਾ ਪ੍ਰੋਗਰਾਮ ਹੈ। ਇੱਥੇ ਤੱਕ ਤਾਂ ਇਹ ਗੱਲ ਠੀਕ ਹੈ, ਸਿਰਫ ਇੱਕ ਦਿਨ ਦਾ ਖੇਲ ਹੋਵੇ ਨਾ ਤਾਂ ਡਾਕਟਰ ਸਾਹਿਬ ਇਹ ਚਲੋ ਇੱਕ ਇਹਨਾਂ ਦਾ ਤਿਉਹਾਰ ਹੈ, ਸਾਡੇ ਬੱਚੇ ਵੀ ਬੱਚਿਆਂ ਦੇ ਬੱਚੇ ਵੀ ਉਹ ਇਹ ਬਣ ਕੇ ਚਲੇ ਜਾਂਦੇ ਆ, ਪਰ ਉਹ ਲੁੱਟ ਖਸੁੱਟ ਨਹੀਂ ਹੈ। ਲੇਕਿਨ ਜਿਹੜੀ ਤੁਸੀਂ ਗੱਲ ਕੀਤੀ, ਸਾਡੇ ਤਾਂਤਰਿਕ ਬਾਬੇ ਹਰ ਦਿਨ ਭੂਤ ਕੱਢਣ ਦੇ ਬਹਾਨੇ ਮਾਲ ਬਟੋਰਦੇ ਹਨ, ਭੂਤ ਨਾ ਵੀ ਹੋਵੇ ਤਾਂ ਭੂਤ ਦਾ ਉਵੇਂ ਹੀ ਡਰ ਦੇ ਰੱਖਦੇ ਆ ਵੀ ਲੁੱਟ ਖਸੁੱਟ ਕਰਨ ਦਾ ਮੌਕਾ ਮਿਲੇ, ਤੇ ਕਈ ਵਾਰੀ ਬਾਬੇ ਨਹੀਂ ਹੁੰਦੇ ਹੈਗੇ। ਸਾਡੇ ਗੁਆਂਢ ਦੇ ਵਿੱਚ ਬਿਲਕੁਲ ਹੀ ਨਾਲ ਦੇ ਪਾਸੇ ਕੋਈ ਫੈਮਿਲੀ ਰਹਿੰਦੀ ਸੀਗੀ, ਤੇ ਉਹਨਾਂ ਦੀ ਕੋਈ ਹੋਣੀ ਆ 20-22 ਸਾਲ ਦੀ ਲੜਕੀ, ਤੇ ਉਹਨਾਂ ਨੇ ਇਹ ਫੈਲਾਤਾ ਵੀ ਇਹਦੇ ਵਿੱਚ ਦੇਵੀ ਦੀ ਰੂਹ ਆਉਂਦੀ ਹੈ। ਬਿਲਕੁਲ ਬਿਲਕੁਲ, ਇੱਥੇ ਵੀ ਦੇਵੀ ਦੀ ਰੂਹ ਜਿਵੇਂ ਦੇਖੀ ਹੈ ਕਈਆਂ 'ਚ। ਅੱਛਾ, ਉਹ ਹੋਇਆ ਇਹ ਹੈ ਕਿ ਹੁਣ ਅਸੀਂ ਤਾਂ ਰੋਜ਼ ਦੇਖਦੇ ਸੀਗੇ, ਅਸੀਂ ਕੋਠੇ ਚੜ੍ਹ ਕੇ ਦੇਖਣਾ, ਉਹਨਾਂ ਦੇ ਘਰ 'ਚ ਉਹਨਾਂ ਨੇ ਜੀ ਵਿਹੜੇ ਵਿੱਚ ਜੋਤ ਜਗਾ ਲੈਣੀ, ਤੇ ਉਹ ਲੜਕੀ ਜਿਹੜੀ ਸੀਗੀ ਉਹਨੇ ਆਪਣੇ ਉੱਚੀ ਉੱਚੀ ਵਾਲ ਖੋਲ੍ਹ ਲੈਣੇ, ਤੇ ਮਾਤਾ ਦੇ ਭੇਟਾਂ ਗਾਉਣੀਆਂ, ਤੇ ਉਹ ਜ਼ਮੀਨ 'ਤੇ ਜ਼ੋਰ ਜ਼ੋਰ ਦੀ ਵਾਲ, ਤੇ ਸਾਨੂੰ ਸੀਗਾ ਵੀ ਇਹ ਸੱਚੀ ਦੇਵੀ ਆ ਗਈ। ਲੋਕੀ ਮੱਥਾ ਟੇਕਣ ਆਉਂਦੇ ਸੀ, ਉੱਥੇ ਤਾਂ ਜੀ ਉਹਨਾਂ ਦਾ ਕਾਰੋਬਾਰ ਚੱਲ ਪਿਆ, ਬਈ ਮੇਰਾ ਜੀ ਦੁਕਾਨ ਨਹੀਂ ਚੱਲਦੀ, ਮੇਰੀ ਨੂੰਹ ਨਹੀਂ ਕੰਮ ਕਹਿਣਾ ਵੱਜਦੀ, ਔਰ ਮੇਰਾ ਮੁੰਡਾ ਦੋ ਵਾਰੀ ਫੇਲ ਹੋ ਗਿਆ ਇਮਤਿਹਾਨ ਦੇ ਵਿੱਚ, ਇਹਨੂੰ ਇਹ ਦੇ ਉਹਨੂੰ ਉਹ ਦੇ, ਤਰ੍ਹਾਂ ਤਰ੍ਹਾਂ ਦੀ ਮਠਿਆਈਆਂ ਪ੍ਰਸ਼ਾਦ ਚੀਜ਼ਾਂ ਪਹੁੰਚਣ ਲੱਗ ਗਈਆਂ, ਅਤੇ ਜਿਸ ਵੇਲੇ ਸਭ ਕੁਛ ਖਤਮ ਹੋ ਜਾਣਾ ਅਸੀਂ ਵੀ ਦੇਖਣ ਚਲੇ ਜਾਣਾ ਵੀ ਚਲੋ ਸਾਨੂੰ ਬਰਫੀ ਮਿਲ ਜੂਗੀ, ਲੱਡੂ ਮਿਲ ਜੂਗਾ, ਅਸੀਂ ਉਹ ਖਾ ਕੇ ਆ ਜਾਣਾ। ਇਹ ਕਾਫੀ ਚਿਰ ਚੱਲਦਾ ਰਿਹਾ ਵੀ ਫਿਰ ਕਹਿੰਦੇ ਜੀ, ਮੈਂ ਆਪਣੇ ਮਾਂ ਬਾਪ ਨੂੰ ਪੁੱਛਿਆ, ਮੈਂ 10-12 ਸਾਲ ਦਾ ਸੀਗਾ, ਵੀ ਇਹ ਦੇਵੀ? ਕਹਿੰਦੇ ਕਾਕਾ ਇਹ ਕੁਛ ਨਹੀਂ ਹੈਗਾ, ਇਹ ਇਹਨਾਂ ਨੇ ਦੁਕਾਨ ਚਲਾਈ ਹੋਈ ਹੈ, ਕੁਛ ਦਿਨ ਬਾਅਦ ਆਪੇ ਬੰਦ ਹੋ ਜੂਗੀ। ਜਿਹਨਾਂ ਨੂੰ ਇਹਨਾਂ ਨੇ ਆਸ਼ੀਰਵਾਦ ਦਿੱਤੇ ਹੋਏ ਨਾ ਵੀ ਤੇਰੀ ਦੁਕਾਨ ਚੱਲ ਪਊਗੀ, ਜਦ ਨਹੀਂ ਚੱਲੂਗੀ ਉਹ ਦੁਬਾਰਾ ਨਹੀਂ ਆਉਣਗੇ, ਇਹਨਾਂ ਦਾ 6 ਦੀ ਪਰਦਾ ਫਾਸ਼ ਹੋ ਜੂਗਾ। ਅੱਛਾ,
ਹੁਣ ਮੈਂ ਇਹ ਗੱਲ ਕਰਦਾ ਕਿ ਭੂਤ ਜਿਹੜੇ ਹੁੰਦੇ ਆ ਨਾ ਉਹਦਾ ਇੱਕ ਡਰ ਹੁੰਦਾ ਕਿ ਭੂਤ ਕਾਲੇ ਹੁੰਦੇ ਆ, ਰਾਤ ਨੂੰ 12 ਵਜੇ ਆਉਂਦੇ ਆ। ਮੈਂ ਥੋੜ੍ਹਾ ਜਿਹਾ ਹੋਰ ਬੜਾ ਹੋ ਗਿਆ ਅਤੇ ਟੀਨੇਜ ਦੇ ਵਿੱਚ ਅਸੀਂ ਇੱਕ ਮੁੰਡੇ ਨਾਲ ਸ਼ਰਤ ਲਾਈ ਵੀ ਜੇ ਤੂੰ ਰਾਤ ਨੂੰ 12 ਵਜੇ ਆਹ ਇੱਕ ਕਿੱਲ ਲੈ ਜਾ ਉੱਥੇ ਠੋਕ ਦੇ ਜ਼ਮੀਨ 'ਚ ਅਤੇ ਅਸੀਂ ਕੱਲ੍ਹ ਨੂੰ ਦੇਖਣ ਆਵਾਂਗੇ ਵੀ ਜੇ ਕਿੱਲ ਉੱਥੇ ਹੈਗਾ ਤਾਂ ਤੂੰ ਉੱਥੇ ਸੱਚੀ ਮੁੱਚੀ ਜਾ ਕੇ ਆਇਆ, ਤੈਨੂੰ ਭੂਤ ਦਾ ਡਰ ਹੈ ਨਹੀਂ। ਡਾਕਟਰ ਸਾਹਿਬ ਬੜੀ ਅਣਹੋਣੀ ਗੱਲ ਹੋਈ ਪਰ ਸ਼ੁਕਰ ਹੈ ਕੋਈ ਨੁਕਸਾਨ ਨਹੀਂ ਹੋਇਆ। ਅਸੀਂ ਲੁੱਕ ਕੇ ਤਮਾਸ਼ਾ ਦੇਖਣ ਲੱਗ ਗਏ ਅਤੇ ਉਹ 12 ਵਜੇ ਗਿਆ ਅਤੇ ਉਹਨੇ ਆਪਣੀ ਜਿਸ ਵੇਲੇ ਕਿੱਲ ਗੱਡੀ ਅਤੇ ਉਹਨੇ ਚੀਖ ਮਾਰ ਕੇ ਅਤੇ ਉੱਥੇ ਹੀ ਡਿੱਗ ਪਿਆ ਉਹ। ਅੱਛਾ। ਉਹ ਡਿੱਗਿਆ ਅਤੇ ਅਸੀਂ ਭੱਜ ਕੇ ਗਏ, ਉਹ ਕੀ ਹੋਇਆ ਕੀ ਹੋਇਆ? ਉਹ ਬੇਹੋਸ਼ ਹੋ ਗਿਆ। ਅੱਛਾ। ਅਸੀਂ ਦੇਖਿਆ ਵੀ ਕਿੱਲ ਉਹਨੇ ਗਲਤੀ ਨਾਲ ਆਪਣੇ ਕੋਟ 'ਚ ਗੱਡ ਦਿੱਤੀ। ਓ ਡੀਅਰ। ਕਿੱਲ ਗੱਡਣ ਲੱਗੇ ਕੋਟ ਵਿੱਚ ਆ ਗਿਆ, ਸਰਦੀਆਂ ਦਾ ਮੌਸਮ ਸੀ ਥੋੜ੍ਹਾ ਜਿਹਾ ਅਤੇ ਕੋਟ ਵਿੱਚ ਆ ਗਿਆ ਅਤੇ ਉਹ ਜੀ ਅਸੀਂ ਕਿੱਲ ਕੁੱਲ ਕੱਢੀ, ਉਹਨੂੰ ਕਿਹਾ ਓਏ ਭੂਤ ਕੁਛ ਨਹੀਂ ਹੁੰਦੇ। ਅਤੇ ਅਸੀਂ ਇਸ ਚੀਜ਼ ਦੇ ਵਿੱਚ ਪੱਕਾ ਵਿਸ਼ਵਾਸ ਕਰ ਲਿਆ ਵੀ ਭੂਤ ਕੋਈ ਨਹੀਂ ਹੁੰਦਾ। ਉਹ ਦੇਵੀ ਵਾਲੀ ਜਿਹੜਾ ਬਿਜ਼ਨਸ ਸੀਗਾ ਉਹ ਉਹਨਾਂ ਦਾ ਬੰਦ ਹੋ ਗਿਆ ਅਤੇ ਜਿੰਨੇ ਬਾਕੀ ਦੇ ਬੰਦੇ ਝੂਠ ਬੋਲਦੇ ਨਾ ਉਹ ਆਪਣੀਆਂ ਦੁਕਾਨਾਂ 'ਚ ਲਾਉਂਦੇ। ਲੇਕਿਨ ਮੈਂ ਹੁਣ ਇੱਕ ਗੱਲ ਆਪਣੇ ਸੁਣਨ ਵਾਲਿਆਂ ਨੂੰ ਇਹ ਦੱਸ ਦੇਵਾਂ, ਟੈਲੀਵਿਜ਼ਨ ਜਿਹੜੇ ਦੇਖਦੇ ਆ, ਕਿ ਇੱਕ ਹਾਦਸਾ ਮੇਰੇ ਨਾਲ ਮੇਰੇ ਸਾਹਮਣੇ ਹੋਇਆ। 12 ਸਾਲ ਦੀ ਰਿਸ਼ਤੇਦਾਰੀ 'ਚ ਕੋਈ ਲੜਕੀ ਸੀ, ਉਹਦੇ ਭਰਾ ਦਾ ਵਿਆਹ ਅਤੇ ਸਵੇਰੇ 4 ਵਜੇ ਉਹ ਲੜਨ ਲੱਗ ਗਈ ਵੀ ਮੈਂ ਬਰਾਤ ਜ਼ਰੂਰ ਜਾਣਾ। ਪਿੰਡਾਂ ਦੇ ਵਿੱਚ ਲੜਕੀਆਂ ਬਰਾਤਾਂ ਨਹੀਂ ਜਾਂਦੀਆਂ ਸੀ ਉਹਨਾਂ ਦਿਨਾਂ 'ਚ ਅਤੇ ਉਹ ਜਿਸ ਵੇਲੇ ਆਪਣੇ ਉਹ ਲੱਤਾਂ ਬਾਹਾਂ ਮਾਰਨ ਲੱਗੀ ਅਤੇ ਉਹਦੇ ਭਰਾ ਸੀਗਾ ਕੋਈ 25 ਸਾਲ ਦਾ ਤਕੜਾ ਜਿਹਾ ਬੰਦਾ, ਉਹਨੇ ਉਹਨੂੰ ਫੜਿਆ ਕਹਿੰਦਾ ਬਈ ਤੂੰ ਤੂੰ ਬਹਿ ਜਾ ਆਰਾਮ ਨਾਲ ਫੜਾ, ਉਹ ਉਹਦੇ ਹੱਥ 'ਚ ਨਾ ਆਵੇ। ਅੱਛਾ। ਉਹਦੀ ਆਵਾਜ਼ ਥੋੜ੍ਹੀ ਜਿਹੀ ਹੋਰ ਤਰ੍ਹਾਂ ਦੀ ਹੋ ਗਈ ਅਤੇ ਉਹਦਾ ਜਿਹੜਾ ਨਾ ਸ਼ਕਲ ਥੋੜ੍ਹੀ ਜਿਹੀ ਹੋਰ ਤਰ੍ਹਾਂ ਦੀ ਹੋ ਗਈ। ਮੈਂ ਤਾਂ ਡਰ ਗਿਆ ਅਤੇ ਸਾਰੇ ਕਹਿੰਦੇ ਜੀ ਇਹਦੇ 'ਚ ਭੂਤ ਆ ਗਿਆ ਵੀ ਇਹ ਰਾਤੀ ਦਰਗਾਹ 'ਤੇ ਮੱਥਾ ਟੇਕਣ ਗਏ ਸੀਗੇ ਵੀ ਕੱਲ੍ਹ ਨੂੰ ਬਰਾਤ ਜਾਣੀ ਹੈ, ਉੱਥੇ ਇਹਨੂੰ ਭੂਤ ਚਿੰਬੜ ਗਿਆ, ਇਹ ਕੰਮ ਖਰਾਬ ਹੋ ਗਿਆ। ਮੈਨੂੰ ਕਹਿੰਦੇ ਜੀ ਫਲਾਣੀ ਉੱਥੇ ਇੱਕ ਬਾਬਾ ਹੈਗਾ ਅਤੇ ਉਹਨੂੰ ਤੂੰ ਲੈ ਕੇ ਆ। ਮੈਂ ਡਰਦਾ ਬਾਹਰ ਜਾਵਾਂ ਨਾ ਵੀ ਮੈਨੂੰ ਭੂਤ ਨਾਲ ਚਿੰਬੜ ਜਾਵੇ। ਭੂਤ ਦਾ ਜਿਹੜਾ ਦੇਖੋ ਡਾਕਟਰ ਸਾਹਿਬ ਭੂਤ ਦਾ ਜਿਹੜਾ ਡਰ ਹੈ ਨਾ ਬਿਲਕੁਲ ਭੂਤ ਨਾਲੋਂ ਜ਼ਿਆਦਾ ਜਿਹੜਾ ਹੈਗਾ ਉਹ ਖਤਰਨਾਕ ਹੈ। ਇੱਥੇ ਮੈਂ ਤੁਹਾਨੂੰ ਇਹ ਗੱਲ ਕਹਿ ਸਕਾਂ ਵੀ ਭੂਤ ਹੁੰਦੇ ਜ਼ਰੂਰ ਹੈ ਲੇਕਿਨ ਇਹ ਦੁਕਾਨ ਚਲਾਉਣੀ ਮੈਂ ਭੂਤ ਕੱਢ ਦੂੰਗਾ। ਖੈਰ ਜੀ ਲੌਂਗ ਸਟੋਰੀ ਸ਼ੋਰਟ, ਮੈਂ ਉਹ ਬਾਬਾ ਜੀ ਨੇ ਉਹਦੀ ਸੋਟੀ ਫੜ ਲਈ ਅਤੇ ਤੜਕੇ 4 ਵਜੇ ਨੂੰ ਉਠਾ ਲਿਆ ਆ। ਉਹ ਆਇਆ ਅਤੇ ਮੇਰੇ ਆਉਂਦੇ ਨੂੰ ਜਿਸ ਵੇਲੇ ਅਸੀਂ ਮੈਂ ਅੰਦਰ ਵੜਿਆ ਅਤੇ ਮਿਰਚਾਂ ਦੀ ਧੂਣੀ ਦਿੱਤੀ ਹੋਈ ਅਤੇ ਸਾਹ ਨਾ ਆਵੇ, ਖੰਘ ਆਵੇ, ਬੜਾ ਬੁਰਾ ਹਾਲ। ਲੇਕਿਨ ਉਹ ਜਿਹੜੀ ਲੜਕੀ ਸੀਗੀ ਨਾ ਉਹਨੂੰ ਕੁਛ ਵੀ ਨਾ ਹੋਵੇ, ਉਹ ਚੰਗੀ ਭਲੀ ਉਹ ਮੈਂ ਜਾਊਂਗੀ ਜ਼ਰੂਰ, ਮੈਂ ਜਾਊਂਗੀ ਜ਼ਰੂਰ। ਉਹਦੇ ਭਰਾ ਨੇ ਉਹਨੂੰ ਨਾ ਕੋਈ ਚੀਜ਼ ਲੈ ਕੇ ਅਤੇ ਉਹਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਹੁਣ ਬਾਬਾ ਆਇਆ ਤਾਂ ਕਹਿੰਦੇ ਨੇ ਪਰੇ ਹੋ ਜਾ ਪਰੇ ਹੋ ਜਾ। ਉਹਨੇ ਜੀ ਪਤਾ ਨਹੀਂ ਕੀ ਕੀਤਾ, ਮੈਂ ਲੁੱਕ ਕੇ ਪਿੱਛੇ ਦੇਖਦਾ ਸੀਗਾ ਵੀ ਹੁਣ ਉਹਨੇ ਕੋਈ ਦਾਤੀ ਲਿਆਂਦੀ, ਉਹਦੇ ਨਕਾਰ ਕੱਢੀ, ਉਹਨੇ ਕਿਹਾ ਵੀ ਤੂੰ ਇੱਥੋਂ ਨਿਕਲ ਜਾ। ਉਹ ਜਿਹੜਾ ਆਦਮੀ ਦੀ ਆਵਾਜ਼ ਆਉਣ ਲੱਗ ਗਈ ਉਹ 12 ਸਾਲ ਦੀ ਲੜਕੀ 'ਚੋਂ, ਉਹ ਮੈਂ ਵੀ ਤਾਂ ਕਿਤੇ ਰਹਿਣਾ ਹੈਗਾ। ਉਹ ਕਹਿੰਦੇ ਇੱਥੋਂ ਨਿਕਲ ਜਾ ਫਲਾਣਾ, ਅਤੇ ਉਹ ਕਹਿੰਦਾ ਮੈਂ ਜਾਂਦੇ ਵੇਲੇ ਤੁਹਾਨੂੰ ਦੱਸ ਕੇ ਜਾਊਂਗਾ ਵੀ ਮੈਂ ਮੇਰੇ 'ਚ ਤਾਕਤ ਹੈਗੀ ਆ। ਅਤੇ ਇੱਕ ਦਰਵਾਜ਼ਾ ਜਿਹੜਾ ਸੀਗਾ ਨਾ ਉਹ ਬੜਾ ਹੀ ਔਖਾ ਖੁੱਲਦਾ ਸੀਗਾ, ਉਹਦਾ ਜਿਹੜਾ ਸੀਗਾ ਨਾ ਸੰਗਲੀ ਜੀ ਵਾਲਾ ਕੁੰਡਾ ਉਹ ਔਖਾ ਖੁੱਲਦਾ ਸੀ ਅਤੇ ਉਹ ਉਹਨੇ ਨਾ ਐਡੀ ਜ਼ੋਰ ਦੀ ਖੜਕਾ ਹੋਇਆ ਦਰਵਾਜ਼ਾ, ਉਹ ਮਾਰਿਆ ਘੁਮਾ ਕੇ ਮੇਰੀ ਜਾਨ 'ਚ ਜਾਨ ਆਈ ਵੀ ਉਹ ਕੁੜੀ ਐਂ ਬੈਠ ਗਈ ਜਿਵੇਂ ਕੁਛ ਹੋਇਆ ਹੀ ਨਹੀਂ ਹੁੰਦਾ। ਸੋ ਕਹਿਣ ਦਾ ਮਤਲਬ ਹੈ ਵੀ ਮੇਰੇ ਖਿਆਲ ਦੇ ਮੁਤਾਬਕ ਭੂਤ ਹੁੰਦੇ ਜ਼ਰੂਰ ਹੈ ਲੇਕਿਨ ਭੂਤਾਂ ਦੇ ਨਾਲ ਪ੍ਰੇਤ ਵੀ ਹੁੰਦੇ ਆ। ਪ੍ਰੇਤ ਸੰਭਵ, ਮੈਨੂੰ ਇੱਦਾਂ ਲੱਗਦਾ ਵੀ ਉਹ ਨੁਕਸਾਨ ਨਹੀਂ ਕਰਦੇ, ਜਿਹੜੇ ਭੂਤ ਹੈਗੇ ਆ ਉਹ ਨੁਕਸਾਨ ਵੀ ਕਰਦੇ ਆ। ਇਹ ਮੇਰਾ ਤਜਰਬਾ ਸੀ, ਮੈਨੂੰ ਲੱਗਦਾ ਕਿ ਭੂਤ ਹੁੰਦੇ ਜ਼ਰੂਰ ਹੈ ਲੇਕਿਨ ਉਹਦੀ ਦੁਕਾਨਦਾਰੀ ਖੋਲ੍ਹਣੀ ਔਰ ਉਹਦੇ ਆਸਰੇ 'ਤੇ ਕਿਸੇ ਨੂੰ ਸਰੀਰ ਨੂੰ ਤਸ਼ੱਦਦ ਦੇਣਾ ਅਤੇ ਜਾਨ ਦੀ ਪਰਵਾਹ ਨਾ ਕਰਕੇ ਉਹਨੂੰ ਉਹਦਾ ਜਾਨ ਦਾ ਰਿਸਕ ਪਾ ਦੇਣਾ, ਇਹ ਬਹੁਤ ਮਾੜੀਆਂ ਗੱਲਾਂ। ਲੇਕਿਨ ਹਾਲੋਵੀਨ ਜਿਸ ਵੇਲੇ ਮੈਂ ਦੇਖਦਾ ਅਤੇ ਸਾਡੇ ਦਰਵਾਜ਼ੇ 'ਤੇ ਆਉਂਦੇ, ਮੈਂ ਵੀ ਖੁਸ਼ ਹੋ ਕੇ ਬੱਚਿਆਂ ਨੂੰ ਸਵੀਟ ਦੇ ਦਿੰਦਾ। ਹਾਂ ਠੀਕ ਆ, ਠੀਕ ਹੈ। ਹਾਂਜੀ, ਥੈਂਕ ਯੂ ਵੈਰੀ ਮੱਚ। ਥੈਂਕ ਯੂ ਜੀ, ਇਹ ਤਾਂ ਜੀ ਬਹੁਤ ਬਹੁਤ ਮਿਹਰਬਾਨੀ। ਇਹ ਤਾਂ ਸੀ ਮੇਰੇ ਵੀਰ ਜੀ ਜਗਦੀਸ਼ ਸਿੰਘ ਹੁਣ ਗਲਾਸਗੋ ਸਕੋਟਲੈਂਡ ਤੋਂ। ਤੁਸੀਂ ਵੀ ਟੈਲੀਫੋਨ ਕਾਲ ਕਰਕੇ 03007702246 ਆਪਣੀ ਹਾਜ਼ਰੀ ਲਵਾ ਸਕਦੇ ਹਾਂ, ਕਿਉਂਕਿ ਜਿਹੜੀਆਂ ਗੱਲਾਂ ਹੈਗੀਆਂ ਮਾਨਸਿਕ ਰੋਗ ਦੀਆਂ ਗੱਲਾਂ ਹੈਗੀਆਂ, ਇਹਦੇ ਵਿੱਚ ਹਿਸਟੀਰੀਆ ਹੋ ਸਕਦਾ, ਕਿਉਂਕਿ ਖਾਸ ਕਰਕੇ ਲੜਕੀਆਂ ਦੇ ਉਹਨਾਂ ਵਿੱਚ ਹਾਰਮੋਨ ਚੇਂਜ ਆਉਂਦੀਆਂ। ਹੈਲੋ ਜੀ, ਕੌਣ ਤੇ ਜੀ, ਕਿੱਥੋਂ ਬੋਲਦੇ? ਵੈਲਕਮ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਹਰੀਸ਼ ਜੀ, ਮੈਂ ਡਾਕਟਰ ਗੁਰਨਾਮ ਸਿੰਘ ਬੋਲਦਾ। ਗੁਰਨਾਮ ਸਿੰਘ ਜੀ, ਤੁਹਾਡਾ ਬਹੁਤ ਬਹੁਤ ਵੈਲਕਮ। ਕੀ ਕਹਿਣਾ ਚਾਹੋਗੇ, ਤੁਹਾਨੂੰ ਕਦੀ ਕੋਈ ਭੂਤ ਮਿਲਿਆ? ਮੈਂ ਕਿਹਾ ਮੈਨੂੰ ਤਾਂ ਆਹ ਭੂਤ ਕੱਢਣ ਵਾਲੇ ਭੂਤ ਦੱਸਦੇ, ਮੈਨੂੰ ਜਿਹੜੇ ਭੂਤ ਕੱਢਦੇ ਹੁੰਦੇ ਲੋਕਾਂ ਦੇ, ਇਹ ਭੂਤ ਆ। ਹਾਂਜੀ, ਵੈਸੇ ਇਹ ਸੀਰੀਅਸ ਇਸ਼ੂ ਹੈਗਾ
ਤੁਸੀਂ ਪਹਿਲਾਂ ਜੋ ਆਪਣੀ ਕਿਤਾਬ ਚੋਂ ਪੜ੍ਹ ਕੇ ਸੁਣਾਇਆ ਬਹੁਤ ਕੁਛ ਤੁਸੀਂ ਇਹਦੇ ਵਿੱਚ ਹੀ ਪੈਕੇਜ ਕਰਤਾ ਹਾਂਜੀ ਸੋ ਮੇਰੇ ਕੋਲ ਹੋਰ ਬਹੁਤਾ ਕਹਿਣ ਦੀ ਲੋੜ ਨਹੀਂ ਇਹ ਇਹ ਤੁਹਾਡੇ ਵਿਚਾਰਾਂ ਦੇ ਵਿੱਚ ਮੈਂ ਇੱਕ ਦੋ ਗੱਲਾਂ ਕਰਕੇ ਮੈਂ ਫਤਿਹ ਬੁਲਾ ਲੈਣੀ ਕਿਉਂਕਿ ਸਮਾਂ ਕਾਫੀ ਥੋੜ੍ਹਾ ਹੈਗਾ ਸੋ ਪਹਿਲੀ ਗੱਲ ਤਾਂ ਇਹ ਹਰੀਸ਼ ਜੀ ਜਿੱਦਾਂ ਤੁਸੀਂ ਗੱਲ ਕੀਤੀ ਸੀ ਵੀ ਇਹ ਰਿਚੁਅਲ ਅਬਿਊਸ ਆ ਜਿੱਦਾਂ ਕੇਸ ਹੁੰਦੇ ਆ ਸਾਡੇ ਵੀ ਕੇਸ ਹੁੰਦੇ ਰਹੇ ਆ ਤੁਸੀਂ ਵੀ ਅਸੀਂ ਮਹਿਕਮੇ 'ਚ ਕਰਦੇ ਰਹੇ ਆ ਇਹ ਜਿਹੜੇ ਬੱਚਿਆਂ ਦੇ ਵਿੱਚ ਜਾਂ ਔਰਤਾਂ ਨੂੰ ਘੁੱਟ ਘੁੱਟ ਕੇ ਮੈਂਟਲ ਇਲਨੈਸ ਹੁੰਦੀ ਤਾਂ ਉਹਨੂੰ ਘੁੱਟ ਕੇ ਕਹਿੰਦੇ ਜੀ ਭੂਤ ਕੱਟੋ ਹਾਂਜੀ ਇਹ ਰਿਚੁਅਲ ਅਬਿਊਸ ਆ ਸਾਰਾ ਤਾਂ ਪਹਿਲਾਂ ਤਾਂ ਜਦੋਂ ਸੋਸ਼ਲ ਸਰਵਿਸ ਨਹੀਂ ਸੀ ਫੜਦਾ ਹੁਣ ਤਾਂ ਫੜਦੇ ਵੀ ਆ ਇੱਥੇ ਵੀ ਇੱਕ ਸਕੋਟਲੈਂਡ 'ਚ ਵੀ ਹੋਏ ਸੀਗੇ ਤਾਂ ਵੈਸੇ ਇਹ ਜਿਹੜੀ ਹੈ ਨਾ ਭੂਤਾਂ ਪ੍ਰੇਤਾਂ ਦੀ ਸੁਪਰਸਟੀਸ਼ਨ ਇਹ ਸਾਰੇ ਕਲਚਰ ਦੇ ਵਿੱਚ ਹੈਗਾ ਸਿਰਫ ਆਪਣੇ ਕਲਚਰ ਨਹੀਂ ਹੈਗਾ ਸਾਰੇ ਦੁਨੀਆਂ ਦੇ ਕਲਚਰਾਂ 'ਚ ਹੈਗਾ ਤੇ ਇਹਦਾ ਰੀਜ਼ਨ ਇਹ ਆ ਕਿ ਹੁਣ ਤੁਹਾਨੂੰ ਪਤਾ ਅੱਜ ਹੁਣ ਹੁਣ ਸਾਇੰਸ ਦਾ ਚੁੱਕ ਆ ਸਾਈਕਾਇਟਰੀ ਨੂੰ ਮੇਰੇ ਖਿਆਲ ਜ਼ਿਆਦਾ 100 ਸਾਲ ਹੋ ਗਏ ਸਾਈਕਾਇਟਰੀ ਇਹਨਾਂ ਕੀ ਹੋਇਆ ਟਾਈਮ ਜੇ ਜ਼ਿਆਦਾ ਨਹੀਂ ਸੋ ਇਹਨਾਂ ਨੇ ਜਦੋਂ ਸਟੱਡੀ ਕਰਨ ਲੱਗ ਪਏ ਬ੍ਰੇਨ ਡਿਸਫੰਕਸ਼ਨ ਹੁਣ ਜਿਸ ਤਰ੍ਹਾਂ ਇਹ ਜਿਹੜੀ ਜੜ ਪਤਾ ਕਿੱਥੋਂ ਸ਼ੁਰੂ ਹੁੰਦੀ ਆ ਸਕਿਜ਼ੋਫਰੀਨੀਆ ਚੋਂ ਬਿਲਕੁਲ ਬਿਲਕੁਲ ਜਿਹਨੂੰ ਸਪਲਿਟ ਪਰਸਨੈਲਿਟੀ ਸਿੰਡਰਮ ਹੁੰਦਾ ਬਹੁਤ ਔਰ ਜਿਹੜਾ ਜਿਹਨੂੰ ਹੋ ਜਾਵੇ ਨਾ ਉਹਨੂੰ ਉਹ ਆਪ ਸਮਝਦਾ ਮੇਰੇ ਬੰਦਰ ਵਿੱਚ ਕੁਛ ਪੜਿਆ ਉਹ ਆਵਾਜ਼ ਵੀ ਉਹਦੀ ਬਦਲ ਜਾਂਦੀ ਆ ਤਾਂ ਜਿਹੜੀ ਹੈ ਨਾ ਜਿਸ ਤਰ੍ਹਾਂ ਸੋਸਾਇਟੀਆਂ ਦੇ ਵਿੱਚ ਕੋਈ ਸਾਇੰਟੀਫਿਕ ਨੌਲੇਜ ਨਹੀਂ ਹੈਗੀ ਉਹਨਾਂ ਦਾ ਕਹਿਣਾ ਇਹਦੇ ਵਿੱਚ ਵੜ ਗਿਆ ਕੁਛ ਹਾਂਜੀ ਸੋ ਇਹਦੇ ਤੁਸੀਂ ਲੌਜੀਕਲੀ ਸਮਝ ਸਕਦੇ ਵੀ ਕਿਉਂ ਲੋਕੀ ਭੂਤਾਂ ਨੂੰ ਮੰਨਦੇ ਆ ਤਾਂ ਫਿਰ ਕਿਸੇ ਨੂੰ ਲੱਭਦੇ ਜੀ ਕੋਈ ਲੱਭੋ ਭੂਤ ਕੱਢਣ ਲਈ ਇਹਦੇ 'ਚ ਇੱਕ ਮੈਂ ਗੱਲ ਕਹਿ ਕੇ ਤਾਂ ਮੈਂ ਸਮਾਪਤ ਕਰ ਦੇਣੀ ਆ ਅਸਲ ਵਿੱਚ ਜਿਹੜੇ ਨਾ ਭੂਤ ਪ੍ਰੇਤ ਇਹਨੂੰ ਜਿੱਦਾਂ ਆਪਾਂ ਇੰਗਲਿਸ਼ ਵਿੱਚ ਸਪਿਰਿਟ ਕਹਿੰਦੇ ਆ ਸਪਿਰਿਚੁਅਲ ਵਰਲਡ ਜੇ ਦੇਖੋ ਦੋ ਦੋ ਕਿਸਮ ਦੀ ਐਗਜ਼ਿਸਟੈਂਸ ਆ ਇੱਕ ਹੈਗੀ ਜਿਹੜੀ ਤੁਸੀਂ ਕਹਿ ਸਕਦੇ ਜਿਹੜੀ ਦਿਸਦੀ ਆ ਜਿਹੜੀ ਫਿਜ਼ੀਕਲ ਜਿੱਦਾਂ ਸਾਡਾ ਸਰੀਰ ਆ ਤਾਂ ਇੱਕ ਹੈ ਕਿ ਨਹੀਂ ਦਿਸਦੀ ਅਣਡਿੱਠੀ ਤੁਸੀਂ ਕਹਿ ਸਕਦੇ ਦੁਨੀਆ ਅਣਡਿੱਠੀ ਦੁਨੀਆ ਤੇ ਮੇਰੇ ਵਰਗੇ ਤੁਹਾਡੇ ਵਰਗੇ ਤਾਂ ਕਹਿੰਦੇ ਜਿਹੜੀ ਅਣਡਿੱਠੀ ਦੁਨੀਆ ਹੈਗੀ ਆ ਉਹ ਤੁਹਾਡੀ ਸੋਚ ਆ ਤੁਹਾਡੇ ਦਿਮਾਗ ਦੇ ਵਿੱਚ ਤੁਹਾਡੀ ਵਿਚਾਰ ਆ ਹਾਂਜੀ ਕਿਉਂਕਿ ਵਿਚਾਰ ਨੂੰ ਤੋਲਿਆ ਨਹੀਂ ਜਾ ਸਕਦਾ ਵਿਚਾਰ ਤਾਂ ਕੋਈ ਰੰਗ ਰੂਪ ਹੀ ਹੈ ਨਹੀਂ ਉਹ ਵਿਚਾਰ ਤਾਂ ਇੱਕ ਮੈਟਾਫਿਜ਼ੀਕਲ ਚੀਜ਼ ਆ ਠੀਕ ਹੈ ਮੈਟਾਫਿਜ਼ੀਕਲ ਸੋ ਜੇ ਤੁਸੀਂ ਮੰਨਦੇ ਆ ਵੀ ਜਿਹੜੇ ਭੂਤ ਪ੍ਰੇਤ ਸਪਿਰਿਟ ਇਹ ਮੈਟਾਫਿਜ਼ੀਕਲ ਐਂਟੀਟੀਜ਼ ਆ ਵੀ ਇਹਨਾਂ ਦੀ ਕੋਈ ਫਿਜ਼ੀਕਲ ਐਂਟੀਟੀ ਹੈ ਨਹੀਂ ਫਿਰ ਤੁਸੀਂ ਕਿਸੇ ਕਿਸੇ ਬੱਚੇ ਨੂੰ ਜਾਂ ਕਿਸੇ ਔਰਤ ਨੂੰ ਖੁੱਟ ਖੁੱਟ ਕਿੱਦਾਂ ਕੱਢੋਗੇ ਜੀ ਉਹ ਮੈਟਾਫਿਜ਼ੀਕਲ ਚੀਜ਼ ਆ ਤਾਂ ਤੁਸੀਂ ਡੰਡਿਆਂ ਨਾਲ ਕਿੱਦਾਂ ਕੱਢੋਗੇ ਬਿਲਕੁਲ ਡੰਡੇ ਦੇ ਨਾਲ ਤਾਂ ਡੰਡੇ ਵਾਲੀ ਚੀਜ਼ ਨਿਕਲੂਗੀ ਜੇ ਥੋੜਾ ਮਾਰਦੇ ਤਾਂ ਤੁਸੀਂ ਮੇਕ ਤੇ ਮਾਰ ਦਿਆ ਮੇਕ ਜੇ ਤੁਸੀਂ ਥੋੜਾ ਸਪਿਰਿਟ ਤੇ ਮਾਰੋਗੇ ਸਪਿਰਿਟ ਨੂੰ ਕੀ ਪਰਵਾਹ ਆ ਥੋੜੇ ਦੀ ਸੋ ਲੌਜੀਕਲੀ ਇਹ ਚੀਜ਼ ਨਹੀਂ ਹੈਗੀ ਅਸਲ ਵਿੱਚ ਤੁਹਾਡੇ ਭੂਤ ਤੁਹਾਡੀ ਸੋਚ ਆ ਬਿਲਕੁਲ ਬਿਲਕੁਲ ਸੋਚ ਵਿਗੜ ਜਾਂਦੀ ਆ ਸੋਚ ਨੂੰ ਠੀਕ ਕਰਨ ਵਾਸਤੇ ਥੈਰੇਪੀਜ਼ ਚਾਹੀਦੀਆਂ ਨਾ ਤਾਂ ਇਦਾਂ ਦੇ ਜਿਹੜੇ ਕੰਮ ਹੈਗੇ ਆ ਜਾਦੂ ਟੂਣੇ ਵਗੈਰਾ ਰਹਿੰਦੀ ਗੱਲ ਇਹ ਕਿਉਂਕਿ ਸਾਡੇ ਧਾਰਮਿਕ ਅਦਾਰੇ ਵੀ ਬਹੁਤੇ ਸਾਰੇ ਧਰਮ ਇੱਕ ਧਰਮ ਦੀ ਗੱਲ ਨਹੀਂ ਸਾਰੇ ਧਾਰਮਿਕ ਅਦਾਰੇ ਉਹ ਵੀ ਇਹ ਕੰਮ ਨੂੰ ਨਹੀਂ ਬੰਦ ਕਰਦੇ ਹਾਂਜੀ ਉਹ ਵੀ ਕਈ ਵਾਰੀ ਕਹਿੰਦੇ ਜੀ ਹੈਗੇ ਮੈਂ ਤਾਂ ਕਹਿੰਦਾ ਗੁਰੂ ਨਾਨਕ ਨੇ ਤਾਂ ਇਹ ਚੀਜ਼ ਨੂੰ ਰੱਦ ਕਰਤਾ ਸੀ ਨਰਕ ਸਵਰਗ ਨਰਕ ਨੂੰ ਰੱਦ ਕਰਤਾ ਸਾਡੇ ਗੁਰੂਆਂ ਨੇ ਵੀ ਬਿਲਕੁਲ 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 ਤੇ ਅਸੀਂ ਫੇਰ ਉਹ ਚੀਜ਼ਾਂ ਨੂੰ ਮੰਨੀ ਜਾਂਦੇ ਹਾਂ ਜਿਹੜੇ ਚੀਜ਼ਾਂ ਤੋਂ ਸਾਨੂੰ ਸਾਡੇ ਮੈਂ ਕਹਿੰਦਾ ਸਾਡੀ ਜਿਹੜੀ ਇਨਲਾਈਟਨਮੈਂਟ ਸੀ ਸਾਡੀ ਉਹਨੂੰ ਵੀ ਰੱਦ ਕਰਤਾ ਸੀ ਤਾਂ ਇੱਥੇ ਵੈਸਟਰਨ ਇਨਲਾਈਟਨਮੈਂਟ ਤੋਂ ਅਸੀਂ ਮੰਨਦੇ ਹੀ ਨਹੀਂ ਹੈਗੇ ਸੋ ਇਹ ਇਹ ਭੂਤ ਅਸੀਂ ਆ ਭੂਤ ਭੂਤ ਹੋਰ ਕੋਈ ਨਹੀਂ ਹੈਗੀ ਤੇ ਅਸੀਂ ਜੇ ਥਲ ਹੋ ਜਾਈਏ ਤਾਂ ਮੇਰੇ ਕੋਲ ਭੂਤ ਵੀ ਚੱਲ ਜਾਣਗੇ ਪਰ ਇਹਦੇ ਲਈ ਸਾਇੰਟੀਫਿਕ ਨੌਲੇਜ ਬਹੁਤ ਜ਼ਰੂਰੀ ਆ ਐਜੂਕੇਸ਼ਨ ਕਰਨਾ ਬਹੁਤ ਜ਼ਰੂਰੀ ਆ ਸੋ ਤੁਸੀਂ ਕਰਦੇ ਆ ਤੁਹਾਨੂੰ ਅਸੀਂ ਸ਼ਾਬਾਸ਼ ਦਿੰਦੇ ਕਰੀ ਜਾਓ ਸਾਨੂੰ ਐਜੂਕੇਟ ਹਾਂਜੀ ਥੈਂਕ ਯੂ ਜੀ ਥੈਂਕ ਯੂ ਡਾਕਟਰ ਸਾਹਿਬ ਜੀ ਸਤਿ ਸ੍ਰੀ ਅਕਾਲ ਜੀ ਹਾਂਜੀ ਸਤਿ ਸ੍ਰੀ ਅਕਾਲ ਜੀ ਬਹੁਤ ਬਹੁਤ ਧੰਨਵਾਦ ਮੇਰੇ ਵੀਰ ਇਹ ਤਾਂ ਮੇਰੇ ਵੀਰ ਸੀਗੇ ਆਪਣੇ ਪ੍ਰੋਫੈਸਰ ਡਾਕਟਰ ਗੁਰਨਾਮ ਸਿੰਘ ਹੋਣੀ ਜਿਹੜੇ ਕੁਆਂਟੀ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਹੈਗੇ ਆ ਸੋਸਲ ਵਿੱਚ ਅਸੀਂ ਬਹੁਤ ਦੇਰ ਤੋਂ ਤੁਸੀਂ ਜਾਣਦੇ ਉੱਥੇ ਕੰਮ ਕਰਦੇ ਰਹੇ ਹੈਗੇ ਆ ਬਿਲਕੁਲ ਠੀਕ ਗੱਲ ਹੈ ਜਿਹੜੀ ਇਹ ਮਨ ਦੀ ਤੁਹਾਡਾ ਵਹਿਮ ਹੈਗਾ ਮਨ ਵਿੱਚ ਯਾਨੀ ਕਿ ਤੁਸੀਂ ਹੈਲੋ ਜੀ ਕੌਣ ਤੇ ਜੀ ਕਿੱਥੋਂ ਬੋਲਦੇ ਆ ਜੀ ਵੈਲਕਮ ਜੀ ਜੀ ਡਾਕਟਰ ਸਾਹਿਬ ਮੈਂ ਫਕੀਰ ਚੰਦ ਚੌਹਾਨ ਬੋਲ ਰਿਹਾ ਹਾਂ ਸਾਹਿਬ ਕਿਦਾਂ ਤੁਹਾਡਾ ਕਦੀ ਇਹਨਾਂ ਭੂਤਾਂ ਨਾਲ ਵਾਸਤਾ ਪਿਆ ਦੇਖੋ ਜੀ ਮੈਂ ਆਪ ਦੱਸਦਾ ਤੁਹਾਨੂੰ ਵੀ ਮੈਂ ਬਚਪਨ ਦੇ ਵਿੱਚ ਬਹੁਤ ਸੁਣਿਆ ਹੈ ਹਾਂਜੀ ਕਿਉਂਕਿ ਬਚਪਨ ਦੇ ਵਿੱਚ ਮੈਂ ਹੈਰਾਨ ਆ ਵੀ ਸਾਡੇ ਮੁਹੱਲੇ ਦੇ ਵਿੱਚ ਸਿਰਫ ਸਾਡੇ ਪਿਤਾ ਜੀ ਕਹਿੰਦੇ ਸੀ ਵੀ ਨਹੀਂ ਭੂਤ ਬਾਕੀ ਸਾਰਾ ਲਾਣਾ ਕਹਿੰਦੇ ਸੀ ਹੈਗੇ ਆ ਸਾਰੇ ਹੀ ਕਹਿੰਦੇ ਸੀ ਉਹ ਫਿਰ ਮੇਰੇ ਮਨ ਚ ਆਇਆ ਵੀ ਮੈਂ ਕਿਹਨੂੰ ਮੰਨਣਾ ਪਿਤਾ ਜੀ ਨੂੰ ਮੰਨਣਾ ਕਿ ਬਾਕੀ ਦੇ ਬਾਕੀ ਚੋਣੇ ਨੂੰ ਮੰਨਣਾ ਹਾਂਜੀ ਉਹ ਦੇਖੋ ਵੀ ਸਾਡੇ ਉੱਥੇ ਸਿਵਿਆਂ ਦੇ ਵਿੱਚ ਇੰਨਾ ਡਰ ਪਾਇਆ ਸੀ ਵੀ ਇੱਧਰ ਨੂੰ ਜਾਣਾ ਨਹੀਂ ਤੇ ਉਹ ਪਿਤਾ ਜੀ ਕਹਿੰਦੇ ਹੁੰਦੇ ਸੀ ਵੀ ਮੈਂ ਤਾਂ ਅੱਧੀ ਰਾਤ ਨੂੰ ਜਾਣਾ ਵੀ ਜੇ ਹੁਣ ਤਾਂ ਮੈਨੂੰ ਨਾ ਮਿਲਣ
क्योंकि देखो ये जद कोई डर पान का फिर वड्डी गल है, जब ज्यादा लोग मनन लग पैंदे आ वो फिर लोग कहिंदे आ वे सच है। ਨਾਲੇ ਦੇਖੋ ਜੀ ਉਹ ਬੱਚੇ ਦਾ ਮਨ ਹੁੰਦਾ ਬੜਾ ਛੋਟਾ, ਉਹ ਦਹਿਲ ਜਾਂਦਾ ਹੈ ਬੱਚਾ। ਨਹੀਂ ਨਹੀਂ ਪਰ ਫਿਰ ਬੜੀ ਤਾਂ ਗੱਲ ਹੈ ਵੀ ਕਈ ਇਸ ਚੀਜ਼ ਨੂੰ ਇੱਦਾਂ ਜਿਹੜੇ ਬੰਦਿਆਂ ਨੇ ਕਾਰੋਬਾਰ ਚਲਾਏ ਹੋਏ ਆ ਲੋਕਾਂ ਨੂੰ ਡਰਾ ਕੇ ਖਾਂਦੇ ਆ। ਬਿਲਕੁਲ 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 ਬਿਲਕੁਲ, ਉਹਨਾਂ ਦੀ ਕਮਾਈ ਹੈ। ਜੇ ਤੁਸੀਂ ਕਿਸੇ ਜਦ ਕਿਸੇ ਨੂੰ ਡਰਾਉਣਾ ਤਾਂ ਉਹਨੂੰ ਤੁਹਾਨੂੰ ਕੁਝ ਨਾ ਕੁਝ ਲੰਗਰ ਖਿਲਾਉਣਾ, ਪੈਸੇ ਦੇਣੇ। ਹੁਣ ਦੇਖੋ ਵੀ ਆ ਜਿਹੜਾ ਹੁਣ ਗੱਲ ਚੱਲੀ ਆ ਵੀ ਭਾਰਤ ਦੇ ਵਿੱਚ ਤਾਂ ਇਹ ਏਡਾ ਵੱਡਾ ਕਾਰੋਬਾਰ ਬਣਿਆ ਔਰ ਉਹ ਲੋਕਾਂ ਨੂੰ ਇੰਨਾ ਡਰਾਇਆ ਜਾ ਰਿਹਾ। ਹੁਣ ਦੇਖੋ ਆਪ ਤਾਂ ਬਹੁਤ ਜਾਣਕਾਰੀ ਰੱਖਦੇ ਹੋ ਵੀ ਮਹਾਰਾਸ਼ਟਰ ਦੇ ਵਿੱਚ ਜਿਹੜੇ ਡਾਕਟਰ ਨਰਿੰਦਰ ਦਬੋਲਕਰ ਸੀ, ਬਿਲਕੁਲ ਜੀ ਬਿਲਕੁਲ ਤਰਕਸ਼ੀਲ ਸਾਡੇ ਬੰਦੇ ਹਨ, ਮਤਲਬ ਇੰਨੀ ਲਹਿਰ 'ਚ ਖੜੀ ਕੀਤੀ, ਉਹਨੇ ਕਿਹਾ ਵੀ ਬਿਲਕੁਲ ਗਲਤ ਹੈ ਵੀ ਕੋਈ ਚੀਜ਼ ਨੀ, ਤੁਸੀਂ ਦੇਖੋ ਵੀ ਉਹਨਾਂ ਨੂੰ ਮਾਰ ਦਿੱਤਾ, ਏਦਾਂ ਕਤਲ ਕਰਤਾ ਜੀ ਉਹਨਾਂ ਦਾ ਕਤਲ ਕਰ ਦਿੱਤਾ। ਦੇਖੋ ਪਰ ਬੜੀ ਤਾਂ ਗੱਲ ਆ ਵੀ ਉਹਨੇ ਲਹਿਰ ਇੰਨੀ ਤਕੜੀ ਕੀਤੀ ਵੀ ਉਹਨਾਂ ਦੀ ਮੌਤ ਤੋਂ ਬਾਅਦ ਉੱਥੇ ਕਾਨੂੰਨ ਬਣਿਆ, ਫਿਰ ਉਦੋਂ ਬਾਅਦ ਬਣਿਆ। ਯੈਸ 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 ਯੈਸ, ਉਹ ਕਾਨੂੰਨ ਬਣਿਆ ਜਾਣੀ ਉਹ ਕਾਨੂੰਨ ਦੇ ਵਿੱਚ ਜਾਣੀ ਉਹਨੀ ਮਤਲਬ ਮੰਨਣਾ ਪਿਆ ਸਰਕਾਰ ਨੂੰ ਵੀ ਜਿਹੜਾ ਇਹ ਤਦ ਬੰਦ ਹੋਣਾ ਵੀ ਜਿਹੜੇ ਇੱਦਾਂ ਕਰਦੇ ਆ ਵੀ ਉਹਨਾਂ ਨੂੰ ਸਜ਼ਾ ਹੋਵੇ। ਬਿਲਕੁਲ ਬਿਲਕੁਲ ਬਿਲਕੁਲ, ਔਰ ਉਦੋਂ ਬਾਅਦ ਛੱਤੀਸਗੜ੍ਹ 'ਚ ਬਣਿਆ। ਹਾਂਜੀ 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 ਹਾਂਜੀ। ਅੱਛਾ ਹੁਣ ਰੀਸੈਂਟਲੀ ਤੁਸੀਂ ਦੇਖੋ ਜਿਹੜੀ ਕਰਨਾਟਕ ਸਟੇਟ ਆ ਉੱਥੇ 2017 ਦਾ ਬਣਾਇਆ ਸੀ, ਉਹ ਲਾਗੂ ਨਹੀਂ ਸੀ ਕਰਦੇ। ਪਰ ਉਹ ਬੜੀ ਤਾਂ ਗੱਲ ਆ ਵੀ ਜਿਹੜੇ ਪੋਲੀਟੀਸ਼ਨ ਵੀ ਜ਼ਿਆਦਾ ਚਾਹੁੰਦੇ ਵੀ ਲੋਕਾਂ 'ਚ ਅੰਧ ਵਿਸ਼ਵਾਸ ਰਵੇ। ਇੱਦਾਂ ਜੀ, ਉਹ ਤਾਂ ਹੀ ਉਹ ਤਾਂ ਪੜ੍ਹਾਈ ਨਹੀਂ ਹੋਣ ਦਿੰਦੇ, ਇਹੀ ਤਾਂ ਕਾਰਨ ਹੈ। ਪਰ ਹੁਣ ਉੱਥੇ ਦਾ ਮੈਂ ਪੜ੍ਹਿਆ ਵੀ ਜਿਹੜਾ ਉੱਥੇ ਦਾ ਮੁੱਖ ਮੰਤਰੀ ਸੀ ਸਿਦਾਰ ਮਈਆ, ਜਾਣੀ ਉਹਨੇ ਮਤਲਬ ਇੱਧਰ ਨੂੰ ਇੰਨੀ ਪਹਿਲ ਕੀਤੀ ਵੀ ਉੱਥੇ ਜਿੱਥੇ ਨਾ ਉਹਨਾਂ ਦਾ ਆਫਿਸ ਆ ਜਿੱਥੇ ਚੀਫ ਮਿਨਿਸਟਰ ਬਹਿੰਦਾ, ਇੱਕ ਵਾਸਤੂ ਸ਼ਾਸਤਰ ਵਾਲੇ ਨੇ ਕਿਹਾ ਸੀ ਵੀ ਜਿਹੜਾ ਇਹ ਕਮਰਾ ਆ ਇਹ ਚੰਗਾ ਨਹੀਂ, ਜਿਹੜਾ ਇਹਨੂੰ ਵਰਤੂਗਾ ਵੀ ਉਹਦੀ ਕੁਰਸੀ ਚਲੇ ਜਾਣੀ। ਜਾਣੀ 14 ਸਾਲ ਤੋਂ ਉਹ ਕਮਰਾ ਵਰਤਿਆ ਹੀ ਨਹੀਂ ਸੀ ਕਿਸੇ, ਤਾਂ ਉਹਨੇ ਕਿਹਾ ਵੀ ਮੈਂ ਮੁੱਖ ਮੰਤਰੀ ਬਣਿਆ ਵੀ ਮੈਂ ਇਹਨੂੰ ਸਫਾਈ ਕਰਾ ਲਈ, ਉਹਨੇ ਕਿਹਾ ਵੀ ਮੈਂ ਵਰਤਣਾ। ਫਿਰ ਇੱਕ ਪਿੰਡ ਸੀਗਾ ਉੱਥੋਂ ਦੂਰ, ਤਾਂ ਉੱਥੇ ਸਾਰੇ ਕਹਿੰਦੇ ਸੀ ਵੀ ਜਾਣਾ ਨੀ, ਉਹ ਪਿੰਡ ਨੀ ਚੰਗਾ। ਉਹ ਤੁਸੀਂ ਦੇਖੋ ਵੀ ਉਹਨੇ ਪਿਰ ਤੋੜੀ। ਦੇਖੋ ਇਹ ਜੋ ਕੁਝ ਮਨ ਦੀ ਗੱਲ ਹੈ। ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਜਿਸ ਵੇਲੇ ਕੋਈ ਇਨਸਾਨ ਚਲੇ ਗਿਆ ਜਾਣੀ ਜਾਂ ਚੜੇਲ ਜਾਂ ਭੂਤ ਵੀ ਉਹ ਮੁੜ ਕੇ ਨਹੀਂ ਆਉਣਾ। ਠੀਕ ਹੈ ਠੀਕ ਹੈ ਚੌਹਾਨ ਸਾਹਿਬ, ਬੜੀ ਤਾਂ ਗੱਲ ਹੈ ਵੀ ਜਿਹੜੇ ਪਿੰਡਾਂ ਦੇ ਵਿੱਚ ਉਹੀ ਤੁਹਾਨੂੰ ਡਰ ਪਾਉਂਦੇ ਆ। ਥੈਂਕ ਯੂ ਚੌਹਾਨ ਜੀ, ਜਦ ਤਾਂ ਉਹ ਦੱਸਿਆ ਜਾਂਦਾ ਜੀ ਵੀ ਭੂਤ ਜਾਂ ਚੜੇਲ ਹੈ। ਓਕੇ ਜੀ, ਬਹੁਤ ਮਿਹਰਬਾਨੀ, ਇਹ ਤਾਂ ਅਸੀਂ ਜੀ ਫਕੀਰ ਜਨ ਛਾਣੀ, ਕਿਉਂਕਿ ਕੋਲਸ ਕਾਫੀ ਯਾਨੀ ਕਿ ਪਿੱਛੇ ਲਾਈਨ ਲੱਗੀ ਹੈ। ਮੈਂ ਬੇਨਤੀ ਕਰਦਾ ਆਪਣੇ ਕੋਲਸ ਨੂੰ ਲੈ ਵੀ ਹੋਟੂ ਦੀ ਪਾਰਟੀ ਗੱਲ ਕਰਨ ਤਾਂ ਕਿ ਮੈਂ ਸਾਰੀਆਂ ਕੋਲਸ ਲੈ ਸਕਾਂ, ਕਿਉਂਕਿ ਇਹ ਮਸਲਾ ਇਹੋ ਜਿਹਾ ਹੈਗਾ ਜਿਹੜਾ ਕਿ ਤੁਹਾਡੇ ਨਾਲ ਮੇਰੇ ਨਾਲ ਆਪਣੇ ਹਰ ਇੱਕ ਦੇ ਨਾਲ ਵਾਬਸਤਾ ਹੈਗਾ। ਸਾਡੇ ਗੁਆਂਢ ਪਿੰਡ ਬਸਿਸਰਪੁਰ ਇਹ ਲੱਗਦਾ ਹੁੰਦਾ ਸੀ ਮੇਲਾ ਇਹੋ ਜਿਹਾ ਡਰਾਮਾ, ਅਤੇ ਸਾਡੇ ਗੁਆਂਢ ਵੀ ਉੱਥੇ ਜਿਹੜੀ ਸੀਗੀ ਚੌਂਕੀ ਲੱਗਦੀ ਹੁੰਦੀ ਸੀ। ਸੋ ਇਹ ਹੈਲੋ ਜੀ, ਕੌਣ ਤੇ ਜੀ, ਕਿੱਥੋਂ ਬੋਲਦੇ? ਵੈਲਕਮ ਹੈ ਜੀ। ਹੈਲੋ, ਮੈਂ ਮੁਹੰਮਦ ਬੋਲ ਰਿਹਾ ਜੀ। ਹਾਂਜੀ ਮੁਹੰਮਦ ਸਾਹਿਬ, ਕੀ ਕਹਿਣਾ ਚਾਹੋਗੇ? ਦੇਖ ਰਿਹਾ ਸਾਂ, ਸੁਣ ਰਿਹਾ। ਹਾਂਜੀ ਹੈਲੋ, ਹਾਂਜੀ ਹਾਂਜੀ ਕਰੋ ਗੱਲ। ਉਹਨੀ ਡਾਕਟਰ ਸਾਹਿਬ ਕਹਿੰਦੇ ਭੂਤ ਵੀ ਸਕਿਜ਼ੋਫ੍ਰੇਨਿਕ ਜਾਂ ਸਾਈਕੋਟਿਕ ਸਿੰਪਟਮਸ ਨੇ ਹੁੰਦੇ ਨੇ, ਤੇ ਜਿਨ ਭੂਤ ਦੀ ਕੋਈ ਮਤਲਬ ਇਹ ਹੈਸੀਅਤ ਨਹੀਂ ਹੈਗੀ। ਮੈਂ ਵੀ ਇਹੀ ਸਮਝਣਾ ਸਾਂ, ਮੈਂ ਵੈਸੇ ਇਹਨੂੰ ਰਿਲੀਜੀਅਸ ਪੁਆਇੰਟ ਆਫ ਵਿਊ ਨਾਲ ਨਹੀਂ ਬਿਆਨ ਕਰ ਰਿਹਾ, ਲੇਕਿਨ ਮੈਂ 3-4 ਮਹੀਨੇ ਸਾਊਦੀ ਅਰਬ 'ਚ ਲੋਕਮ ਜੋਬ ਕੀਤਾ ਹੈ। ਉੱਥੇ ਮੈਨੂੰ ਦੱਸਿਆ ਕਿਸੇ ਨੇ ਰਿਆਤ ਦੇ ਕਿਸੇ ਇਲਾਕੇ 'ਚ ਪੱਥਰ ਮਾਰਦੇ ਨੇ ਜਿੰਨ, ਤੇ ਉਹ ਆਵਾਜ਼ਾਂ ਆਉਂਦੀਆਂ ਨੇ, ਤੇ ਉੱਥੇ ਲੋਕ ਬੜੇ ਜਾਣ ਤੋਂ ਡਰਦੇ ਨੇ, ਤੇ ਉਹ ਮਤਲਬ ਇਹ ਕਿਸ ਤਰ੍ਹਾਂ ਜਿੰਨ ਭੂਤ ਦੀ ਹੈਸੀਅਤ ਨੂੰ ਜਾਂ ਉਹਨਾਂ ਦੀ ਐਗਜ਼ਿਸਟੈਂਸ ਨੂੰ ਅਸੀਂ ਡਿਨਾਈ ਨਹੀਂ ਕਰ ਸਕਦੇ। ਕੋਈ ਨਹੀਂ, ਆਪਣੇ ਜਿਹੜਾ ਹੈਗਾ ਡਾਕਟਰ ਸਾਹਿਬ ਬਹੁਤ ਮਿਹਰਬਾਨੀ, ਕਿਉਂਕਿ ਯਾਨੀ ਕਿ ਜਿੱਥੋਂ ਤੱਕ ਸੈਂਟੀਫਿਕ ਨੌਲੇਜ ਹੈਗਾ, ਦੇਰ ਇਜ਼ ਨੋ ਐਗਜ਼ਿਸਟੈਂਸ ਆਫ ਭੂਤ ਐਂਡ ਪ੍ਰੇਤ। ਮੈਂ ਵੀ ਯਾਨੀ ਕਿਸੇ ਭੂਤ ਪ੍ਰੇਤ ਨੂੰ ਨਹੀਂ ਮੰਨਦਾ। ਜੇ ਕਿਸੇ ਕੋਲ ਭੂਤ ਪ੍ਰੇਤ ਹੈਗਾ ਤਾਂ ਮੈਂ ਉਹਨੂੰ ਬੇਨਤੀ ਕਰੂੰਗਾ ਲੈ ਮੇਰੇ ਦੁਆਲੇ ਉਹ ਛੱਡ ਦੇਵੇ, ਮੈਂ ਮਿਲਣਾ ਯਾਨੀ ਕਿ ਉਹਨੂੰ ਪਸੰਦ ਕਰੂੰਗਾ। ਬਿਲਕੁਲ ਇਹ ਬਿਲਕੁਲ ਝੂਠਾ ਝੂਠ ਹੈਗਾ, ਕੋਈ ਇਹਦੇ ਪਿੱਛੇ ਨਾ ਨਾ ਕੋਈ। ਥੈਂਕ ਯੂ ਜੀ ਆਪਣਾ ਡਾਕਟਰ ਸਾਹਿਬ, ਬਹੁਤ ਮਿਹਰਬਾਨੀ। ਇਸ ਕਰਕੇ ਯਾਨੀ ਕਿ ਜਿਹੜਾ ਹੈਗਾ ਹਰ ਇੱਕ ਦੇ ਆਪਣੇ ਆਪਣਾ ਯਕੀਨ ਹੈ, ਜੇ ਕਿਸੇ ਨੂੰ ਲੱਗਦਾ ਲੈ ਵੀ ਉਹਨੂੰ ਲੱਗਦਾ ਹੈਗਾ, ਦੈਟਸ ਫਾਈਨ। ਐਜ਼ ਫਾਰ ਐਜ਼ ਆਮ ਕੰਸਰਨ, ਯਾਨੀ ਕਿ ਜਿਹੜਾ ਹੈਗਾ ਸੈਂਟੀਫਿਕ ਜਿਹੜਾ ਨੌਲੇਜ ਹੈਗਾ, ਕੋਈ ਭੂਤ ਪ੍ਰੇਤ ਨਹੀਂ ਹੁੰਦਾ। ਜੇ ਕੋਈ ਭੂਤ ਪ੍ਰੇਤ ਕੱਢ ਕੇ ਦਿਖਾ ਲਏ ਤਾਂ ਮੈਂ ਉਹਨੂੰ 1,00,000 ਇਨਾਮ ਦੇਊਂਗਾ, ਅਤੇ ਮੇਰੇ 'ਤੇ ਭੂਤ ਛੱਡ ਕੇ ਦੇਖੀ। ਮੈਂ ਇਸ ਚੀਜ਼ ਦਾ ਵੀ ਚੈਲੰਜ ਕਰਦਾ ਹੈਗਾ, ਕੋਈ ਭੂਤ, ਕੋਈ ਪ੍ਰੇਤ, ਕੋਈ ਚੜੇਲ, ਕਿਸ ਤਰ੍ਹਾਂ ਦੀ ਵੀ, ਕੋਈ ਬਾਬਾ ਸਾਧ। ਅਤੇ ਹੈਲੋ ਜੀ, ਕੌਣ ਤੇ ਜੀ, ਕਿੱਥੋਂ ਬੋਲਦੇ ਆ ਜੀ? ਬਿਲਕੁਲ ਵੈਲਕਮ ਹੈ ਜੀ। ਹੈਲੋ ਜੀ,
हेलो डॉक्टर साहब नमस्कार। हाँ जी मान साहब की कहना चाहोगे अपने संखेप गल करो, काफ़ी लंबिया कॉल्स है पिछले वेट कर रही हैं। थैंक यू मान साहब। थोड़ी आवाज कट कट के आ रही जी। नहीं कोई नहीं ठीक है हम गल करो। अच्छा तो कई जो भूत प्रेतों का प्रोग्राम लैके आए हैं वैसे तो लोग जी ना अपने इंडिया के मातावान होंदिया ना वह बच्चों छोटिया होंगे भूत प्रेतों दहानियां दसन लग पी। हाँ जी हाँ जी वह बच्चों के मानसिक दिल के उ सोचा उन्होंने सुपने ही आते रहते हैं। बिल्कुल बिल्कुल। इस करके जो ना थोड़ा जहा बच्चा दस बारह साल तो बच्चा होंगे पंद्रह साल तक तो ये जी ना सैक्स डिवेलपमेंट होंगी कई बच्चों के ना दिमाग में चढ़ जाती है। हाँ जी, हाँ जी, हाँ जी। वो नाल बच्चे जेड़े ना फिर इदा दरकत करते है को फिर लोग साबित भूत चिबड़ गए तो वह जो चेले वगैरह भी है वह बच्चों का फिर इदा शोषण भी करते है। एब्सोल्युटली करते है। ये जी चीज है वैसे तो कोई चीज एग्जिस्ट नहीं करती भूत प्रेत कित है नहीं गे। मैं थोनू दसदा कि साडे हुंदा सीगा असीं छोटे हुंदे सीगे साडे वो चेला हुंदा सीगा पिंड कि किसी की नो पतंती सी खेलन लग पी तो उन्हें सानू किया तू सानू थोड़े थोड़े पैसे दते तो तुम इदा करो भी आ मैं आ जे दरख्त गंधक बंध दो। अच्छा गंधक बंद दी कहता जो मैं चीक मारूंगा रात को तो तुम गंधक को अग ला दो हूँ थानू पता है कि जी गंधक है ना वो जो गंध तुम टीक अग लाने तो वो चिंग्याड़े कले कले पत्ते दे फैल जाते हैं। कह रहा भी वह देखो भूत जाते देखो भूत जाते ये जे लोग है ना चेले वगैरह चेले साध संत वगैरह ये सिर्फ लोगों ठगन लिए काम करते हैं बाकी भूत प्रेत नहीं होंगे। इतने जेडे है ना ये मनाते है गोश्त वगैरह का दिन जी चीज है ना ये तो सिर्फ बच्चों लिए एंटरटेनमेंट है। बच्चे साडे डरन ना इन चीजों तो। बिल्कुल बिल्कुल ता करके उन्हां दे डिफरेंट डिफरेंट कॉस्ट्यूम पाउंदे सारा कुछ। बिल्कुल लेकिन ये कोई चीज एग्जिस्ट नहीं हैगी इहदे विच लोकां नूं अंधविश्वास विच पैना नहीं चाहिए हैगा और बच्चे नूं मेडिकली जिहड़े अगर कोई इदां दी हरकत हो जांदी आ तो उन्हां नूं मेडिकली इलाज कराने चाहिए। ठीक है थैंक यू। ओके जी थैंक यू जी मान साहब। मान साहब बहुत बहुत मेहरबानी। ये तो जी मेरे भी प्रेम मान हुणी लंडन तो जिहड़े कि चौहान साहब वांगर रेगुलर जगदीश सिंह हुण वांगर रेगुलर यानी कि मेरे कॉलर्स है अपनी कंट्रीब्यूशन हर हफ्ते यानी कि पा के जाते हैं। तुम भी टैलीफोन कॉल्स कर सकते हैं 03007702246 नंबर है तो जी असं बरतानिया तो बाहर तो टैलीफोन कर रहे हैं तो फिर 00044 नंबर मूहरे लाना पेगा। ये जड़िया गल् है छोटे होंदे साडे मन में पाते हैं साडा कल्चर एक हो जा है फिर कहानियां। हैलो जी कौन से जी कितने बोलते हैं? वेलकम है जी। हैलो जी डॉक्टर साहब। हाँ जी ਡਾਕਟਰ ਹਰੀ ਜੀ ਬਲਵੀਰ ਬੋਲ ਰਹੇ। ਹਾਂ ਜੀ ਕੀ ਕਹਿਣਾ ਚਾਹੋਗੇ? ਬੜੀ ਮੁਸ਼ਕਲ ਨਾਲ ਅੱਜ ਤੁਹਾਡੇ ਨਾਲ ਬੜੇ ਵੀਕਾਂ ਬਾਅਦ ਗੱਲਬਾਤ ਹੋਈ ਹੈ। ਹਾਂ ਜੀ ਹਾਂ ਜੀ ਕੀ ਕਹਿਣਾ ਚਾਹੋਗੇ ਬਲਵੀਰ ਜੀ? ਗੱਲਬਾਤ ਇਹ ਆਵੇ ਸਾਨੂੰ ਤਾਂ ਪਹਿਲਾਂ ਹੀ ਕਿਹਾ ਜਾਂਦਾ ਵੀ ਬਹੂ ਆ ਗਿਆ ਚੁੱਪ ਕਰ। ਹਲੇ ਤਾਂ ਸੀ ਸੁਰਤ ਵੀ ਨਹੀਂ ਆਈ ਹੁੰਦੀ ਜਦੋਂ ਬਹੂ ਆ ਜਾਂਦਾ ਘਰ ਵਿੱਚ ਨਾ ਇਦਾਂ ਹੀ ਇਦਾਂ ਹੈ ਜੇ ਬਹੂ ਪਹਿਲਾਂ ਤੋਂ ਮੰਮੀ ਇਹ ਦੱਸ ਰਹੀ ਹੈ ਵੀ ਬਹੂ ਆ ਗਿਆ ਤਾਂ ਫਿਰ ਬਹੂ ਤਾਂ ਬੜੇ ਹੋ ਤੇ ਵੀ ਆਉਣਾ ਹੀ ਆ ਹਨਾ ਤੇ ਡਾਕਟਰ ਸਾਹਿਬ ਗੱਲਾਂ ਬਹੁਤ ਸੁਣੀਆਂ ਸਾਰੇ ਸਿਆਣੇ ਲੋਕ ਆਏ ਆ ਉਹਨਾਂ ਨੇ ਕੀਤੀਆਂ ਹੈਗੀਆਂ ਗੱਲਾਂ ਬਹੁਤ ਚੰਗੀਆਂ ਪਰ ਮੈਂ ਇੱਕ ਗੱਲ ਦੱਸਦਾ ਤੁਹਾਨੂੰ ਵੇਖੇ ਇੱਕ ਜੋਤਸ਼ੀ ਉਹਦਾ ਇਸ਼ਤਿਹਾਰ ਬੜਾ ਛਪਦਾ ਆ। ਅੱਛਾ ਜੀ ਉਹ ਪੂਰੇ ਦੇ ਪੂਰੇ ਪੇਪਰ ਹੀ ਆਉਂਦੇ ਭਰੇ ਉਹਦੇ ਹਨਾ ਤੇ ਅਮਰੀਕਾ ਤੋਂ ਆ। ਅੱਛਾ ਜੀ ਤੇ ਉਹ ਕਹਿੰਦਾ ਵੀ ਮੈਂ ਲਿਖਿਆ ਹੁੰਦਾ ਤੇ ਉਹਨੇ ਬਹੁਤ ਸਾਰੇ ਐਵੀਡੈਂਸ ਵੀ ਨਾਲ ਦਿੱਤੇ ਹੁੰਦੇ ਮੈਂ ਕਿਹਨਾਂ ਕਿਹਨਾਂ ਦੇ ਕੰਮ ਸੂਸ ਕੀਤੇ ਆ ਤੇ ਉਹ ਕਾਫੀ ਮਾਇਆ ਇਕੱਠੀ ਕਰ ਲੈਂਦਾ ਇੱਦਾਂ ਕਰਕੇ ਤੇ ਉਹ ਕਹਿੰਦਾ ਵੀ ਮੈਂ ਇੱਕ ਤੁਸੀਂ ਮੋਹਰਲਾ ਅੱਖਰ ਆਪਣਾ ਨਾਂ ਦਾ ਦੱਸਣਾ ਤੇ ਮੈਂ ਤੁਹਾਡੀ ਸਾਰੀ ਜ਼ਿੰਦਗੀ ਦਾ ਹਾਲ ਦੱਸ ਦੂੰਗਾ। ਨਾ ਉਹਨੂੰ ਪੁੱਛੇ ਲੈ ਤੂੰ ਫਿਰ ਵੈਕਸੀਨ ਦਾ ਇਲਾਜ ਕਿਉਂ ਨਹੀਂ ਕੀਤਾ ਆ ਜਿਹੜਾ ਕਰੋਨਾ ਹੁਣ ਵੈਕਸੀਨ ਨਿਕਲਿਆ ਵੀ ਇਹਨੇ ਉਹਨੇ ਕਿਉਂ ਨਾ ਕੱਢਿਆ ਇਹ? ਨਹੀਂ ਉਹਨਾਂ ਨੂੰ ਉਹਨਾਂ ਦੀ ਲੋੜ ਨਹੀਂ ਉਹਨਾਂ ਕੋਲ ਹੋਰ ਗਾਹਕ ਬਹੁਤ ਹੈਗੇ ਜਿਨ੍ਹਾਂ ਨੂੰ ਵੈਕਸੀਨ ਦੀ ਲੋੜ ਨਹੀਂ ਉਸ ਚੀਜ਼ ਦੀ ਲੋੜ ਹੈ ਉਹ ਗਾਹਕ ਉਹਨਾਂ ਕੋਲ ਬਹੁਤ ਹੈਗੇ ਆ ਉਹਨਾਂ ਨੂੰ ਇਸ ਝਮੇਲੇ ਵਿੱਚ ਪੈਣ ਦੀ ਲੋੜ ਨਹੀਂ ਹੈਗੀ ਇੰਨਾ ਔਖਾ ਕੰਮ ਕਰਨ ਦੀ ਤੇ ਉਹ ਕਹਿੰਦਾ ਵੀ ਉਹ ਮੈਨੂੰ ਕਿਸੇ ਨੇ ਦੱਸਿਆ ਕਹਿੰਦਾ ਵੀ ਮੈਂ ਉਹਨਾਂ ਨੂੰ ਫੋਨ ਕੀਤਾ ਉਹਨੂੰ ਤੇ ਕਹਿੰਦਾ ਵੀ ਉਹ ਕਹਿੰਦਾ ਵੀ ਉਹਨੇ ਮੇਰੇ ਪਹਿਲਾਂ ਨਾਂ ਪੁੱਛ ਲਿਆ ਤੇ ਮੈਨੂੰ ਸਾਰੀ ਸਟੋਰੀ ਦੱਸਣੀ ਸ਼ੁਰੂ ਕਰ ਦਿੱਤੀ ਵੀ ਜਿੱਦਾਂ ਤੂੰ ਇੱਥੇ ਰਹਿੰਦਾ ਆਹ ਗੱਲ ਆ ਤੇਰੇ ਜ਼ਿੰਦਗੀ ਵਿੱਚ ਆਹ ਕੁਛ ਹੋਣਾ ਆ ਤੇ ਫੋਨ ਇਹ ਕੀਤਾ ਸੀ ਕਹਿੰਦਾ ਵੀ ਉਹ ਦੂਰ ਰਹਿੰਦਾ ਸੀ ਕਹਿੰਦਾ ਅਸੀਂ ਤਾਂ ਇੰਗਲੈਂਡ ਵਿੱਚ ਰਹਿੰਦੇ ਹਾਂ ਕਹਿੰਦਾ ਪ੍ਰੋਬਲਮ ਸੀਗੀ ਕਹਿੰਦਾ ਮਾੜੀ ਮੋਟੀ ਦਾ ਕਹਿੰਦਾ ਵੀ ਉਦਾਂ ਫੋਨ ਕਰਕੇ ਦੇਖਿਆ ਵੀ ਦੇਖੀ ਇਹ ਗੱਲ ਕੀ ਕਰਦਾ ਆ ਕਿਉਂਕਿ ਉਹਦੇ ਪੇਪਰ ਬਹੁਤ ਛਪਦੇ ਜਿੰਨਾ ਜਿੰਨਾ ਵੱਡਾ ਪੇਪਰ ਜਿੱਡੇ ਵੱਡੇ ਇਸ਼ਤਿਹਾਰ ਹੈ ਜਿੱਡੀ ਵੱਡੀ ਮਸ਼ਹੂਰ ਉਹਨੇ ਵੱਡਾ ਚੋਰ ਕੰਮ ਕਾਰ ਹੋ ਜਾਂਦਾ ਹੈ। ਹਾਂਜੀ ਹਾਂਜੀ
ਤੇ ਕਹਿੰਦਾ ਬਈ ਜਾਂ ਫੋਨ ਕੀਤਾ ਤਾਂ ਉਹ ਕਹਿੰਦਾ ਸਾਰੀ ਗੱਲ ਮੁਕਾ ਕੇ ਕਹਿੰਦਾ ਬਈ ਤੇਰੇ ਉੱਤੇ 6 ਮਹੀਨੇ ਤੱਕ ਪ੍ਰੋਬਲਮ ਆਉਣੇ ਵਾਲੀ ਆ ਕੋਈ ਨਾ ਕੋਈ ਕੇਸ ਪੈ ਜਾਣਾ। ਕਹਿੰਦਾ ਮੈਂ ਕਿਹਾ ਬਈ ਜੇ 6 ਮਹੀਨਿਆਂ ਤੱਕ ਪੈਣਾ ਉਹ ਤਾਂ ਫਿਰ ਉਦੋਂ ਮੈਂ ਦੇਖੂੰਗਾ ਮੈਂ ਤਾਂ ਕੁਛ ਕੀਤਾ ਨੀ ਗਲਤ। ਜੇ ਮੈਂ ਗਲਤ ਨੀ ਕੀਤਾ ਤਾਂ ਹਾਲੇ ਮੈਨੂੰ ਕੋਈ ਪਤਾ ਵੀ ਨੀ ਵੀ ਪੈਣਾ। ਉਹ ਕਹਿੰਦਾ ਬਈ ਜੇ ਤਾਂ ਹਟਾਉਣਾ ਚਾਹੁੰਦਾ ਕੇਸ ਨੂੰ ਤਾਂ 500 ਦੇ ਦੇ ਤਾਂ ਉਹ ਜਾਣੀ ਕੇਸ ਤੇਰੇ ਤੇ ਨਾ ਬਣੂਗਾ 6 ਮਹੀਨੇ ਬਾਅਦ। ਸੋ ਏਦਾਂ ਵੀ ਹੈ ਨਾ ਔਰ ਗੁਰਨਾਮ ਸਿੰਘ ਹੁਣਾਂ ਨੇ ਜਿਸ ਤਰ੍ਹਾਂ ਕਿਹਾ ਨਾ ਬਈ ਜਿਹੜੇ ਧਾਰਮਿਕ ਅਦਾਰੇ ਆ ਉਹ ਕੋਸ਼ਿਸ਼ ਨਹੀਂ ਕਰਦੇ ਬੰਦ ਕਰਨ। ਨਹੀਂ ਨਹੀਂ ਉਹਨਾਂ ਦਾ ਤੋਰੀ ਫੁਲਕਾ ਚੱਲਦਾ, ਉਹਨਾਂ ਦਾ ਉਹ ਬਿਜ਼ਨਸ ਆ, ਉਹਨਾਂ ਉੱਤੇ ਰੋਟੀ ਆ, ਉਹ ਤੋਂ ਪੈਸਾ ਨਿਕਲਦਾ, ਹੋਰ ਤਾਂ ਕੋਈ ਗੱਲ ਕਹਿਣ ਨੂੰ ਹੈ ਹੀ ਨਹੀਂ ਜੀ। ਬਿਲਕੁਲ ਬਿਲਕੁਲ ਬਿਲਕੁਲ, ਇਹ ਗੱਲ ਅਸੀਂ ਕਲੀਅਰ ਕਰਨੀ ਸ਼ੁਰੂ ਕਰ ਦਈਏ ਉੱਥੇ ਤਾਂ ਪੈਸਾ ਆਉਣਾ ਬੰਦ ਹੋ ਜਾਣਾ। ਇਦਾਂ ਹੀ ਮਸਲਾ ਤਾਂ ਇਸੇ ਨਰਕ ਸਵਰਗ ਦੇ ਉੱਤੇ ਖੜਾ ਸਾਰਾ। ਇਹ ਤਾਂ ਬਲਵੀਰ ਜੀ ਸਾਈਕੈਟ੍ਰਿਕ ਪ੍ਰੋਬਲਮ ਹੈ, ਸਾਈਕੈਟ੍ਰਿਸਟ ਹੀ ਇਹਦਾ ਇਲਾਜ ਕਰ ਸਕਦਾ। ਹਾਂਜੀ ਇਹ ਤਾਂ ਸਾਈਕੈਟ੍ਰਿਕ ਪ੍ਰੋਬਲਮ ਹੈ, ਸਾਈਕੈਟ੍ਰਿਸਟ ਹੀ ਯਾਨੀ ਕਿ ਇਹਦਾ ਜਿਹੜਾ ਇਲਾਜ ਕਰ ਸਕਦਾ। ਹਾਂਜੀ ਸਾਈਕੈਟ੍ਰਿਕ ਵੀ ਹੈਗੀ ਆ, ਉੱਦਾਂ ਵੀ ਡਾਕਟਰ ਸਾਹਿਬ ਸਮਝਣ ਦੀ ਗੱਲਬਾਤ ਹੈਗੀ ਆ, ਪਰ ਕਿਉਂਕਿ ਸਾਡੇ ਜਿਹੜੇ ਅਦਾਰਿਆਂ ਨੇ ਸਮਝਾਉਣਾ ਸੀ ਉਹ ਤਾਂ ਉਹਦਾ ਇਹਦੀ ਆੜ ਵਿੱਚ ਉਹ ਸਮਝਾ ਨਹੀਂ ਰਿਹਾ ਕਿਉਂਕਿ ਉਹਨਾਂ ਦਾ ਉਹ ਬਿਜ਼ਨਸ ਬੰਦ ਹੁੰਦਾ। ਓ ਯੈਸ ਓ ਯੈਸ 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 ਯੈਸ, ਇਸ ਕਰਕੇ ਚਾਹੁੰਦੇ ਉਹ ਲਗਾਤਾਰ ਗੱਲ ਚੱਲਦੀ ਰਹੇ ਦਿਮਾਗ। ਹਾਂਜੀ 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 ਹਾਂਜੀ, ਸੋ ਥੈਂਕ ਯੂ ਤੁਹਾਡਾ। ਥੈਂਕ ਯੂ ਬਲਵੀਰ ਜੀ, ਬਲਵੀਰ ਜੀ ਬਹੁਤ ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਇਹ ਤਾਂ ਸੀ ਬਲਵੀਰ ਰਾਏ ਹੁਣੇ ਜਿਹੜੇ ਕਿ ਸਾਡੇ ਕਾਂਸ਼ੀ ਟੈਲੀਵਿਜ਼ਨ ਦੇ ਪ੍ਰੈਜੈਂਟਰ ਵੀ ਹੈਗੇ ਆ, ਇਹਨਾਂ ਦਾ ਮੰਡੇ ਪ੍ਰੋਗਰਾਮ ਹੁੰਦਾ। ਤੁਸੀਂ ਵੀ ਜਿਹੜਾ ਹੈਗਾ ਟੈਲੀਫੋਨ ਕਾਲ ਕਰਕੇ ਸਾਡੇ ਤੋਂ ਅਜੇ ਵੀ 14:30 ਹੈ, 0300-770-2246। ਹੈਲੋ ਜੀ, ਕੌਣ ਤੇ ਜੀ, ਕਿੱਥੇ ਬੋਲਦੇ ਹਾਂ, ਵੈਲਕਮ ਹੈ ਜੀ। ਹੈਲੋ ਹੈਲੋ ਡਾਕਟਰ ਸਾਹਿਬ, ਮੈਂ ਸਚਦੇਵ ਬੋਲਦਾ। ਸਚਦੇਵ ਜੀ ਕੀ ਕਹਿਣਾ ਚਾਹੋਗੇ, ਕਿਤੇ ਤੁਹਾਡਾ ਭੂਤਾਂ ਨਾਲ ਪ੍ਰੇਤਾਂ ਨਾਲ ਚੜੇਲਾਂ ਨਾਲ ਕਦੀ ਵਾਸਤਾ ਪਿਆ? ਹੁਣ ਆਪਣਾ ਤੇ ਮਤਲਬ ਮੇਰੇ ਖਿਆਲ ਪੈਂਦਾ ਹੀ ਰਹਿੰਦਾ, ਪਰ ਹੈ ਕੋਈ ਨਹੀਂ ਤਾਂ ਮਤਲਬ ਖਾਲੀ ਮੌਕੇ ਫਾਇਰ ਹੁੰਦੇ ਨੇ। ਹਾਂਜੀ ਤੇ ਹੈਲੋ, ਆਵਾਜ਼ ਸੁਣਦੀ ਆ ਤੁਹਾਡੀ? ਬਿਲਕੁਲ ਬਿਲਕੁਲ ਠੀਕ ਆ, ਕਰੋ ਗੱਲ ਤੁਸੀਂ। ਹਾਂਜੀ ਹਾਂਜੀ ਹਾਂਜੀ, ਦੇਖੋ ਡਾਕਟਰ ਸਾਹਿਬ ਮਤਲਬ ਕਾਫੀ ਸੈਂਸਿਟਿਵ ਇਸ਼ੂ ਆ ਕਿਉਂਕਿ ਲੋਕ ਆਪਣੇ ਆਪਣੇ ਵਿਚਾਰ ਦੱਸ ਰਹੇ ਨੇ, ਪਰ ਜਿਹੜੀ ਭੂਤਾਂ ਦੀ ਐਗਜ਼ਿਸਟੈਂਸ ਬਾਰੇ ਆਪਾਂ ਤੇ ਪੂਰੀ ਤਰ੍ਹਾਂ ਸਾਰੇ ਕਲੀਅਰ ਆ ਕਿ ਬਈ ਇਹ ਨਹੀਂ ਹੈ, ਪਰ ਸਾਡੇ ਨਹੀਂ ਹੈ ਕਹਿਣ ਨਾਲ ਅਸੀਂ ਲੋਕਾਂ ਦੇ ਦਿਮਾਗਾਂ 'ਚ ਉਹ ਗੱਲ ਕੱਢ ਨਹੀਂ ਸਕਦੇ ਜਿਹੜੀ ਸਦੀਆਂ ਤੋਂ ਫਸੀ ਹੋਈ ਹੈਗੀ ਆ। ਬਿਲਕੁਲ ਬਿਲਕੁਲ, ਹੁਣ ਦੇਖੋ ਕਿ 1735 ਵਿੱਚ ਇੱਥੇ ਬਲੈਕ ਮੈਜਿਕ ਦੇ ਖਿਲਾਫ ਕਾਨੂੰਨ ਬਣ ਗਿਆ ਸੀ ਇੰਗਲੈਂਡ ਵਿੱਚ। ਹਾਂਜੀ ਹਾਂਜੀ ਹਾਂਜੀ, ਤੇ ਪਰ ਹੁਣ ਜੇ ਇੱਥੇ ਮਤਲਬ ਇਹਨਾਂ ਅੱਜ ਦੀਆਂ ਹਾਲਤਾਂ ਵਿੱਚ ਇਸ ਮੁਲਕ ਵਿੱਚ ਮਤਲਬ ਤਕਰੀਬਨ 125 ਬਿਲੀਅਨ ਪਾਉਂਡ ਮੈਂਟਲ ਹੈਲਥ ਉੱਪਰ ਖਰਚ ਕੀਤਾ ਜਾਂਦਾ ਹਰ ਸਾਲ, ਜੇ ਫਿਰ ਵੀ ਲੋਕਾਂ ਦੀ ਇੱਥੇ ਪੋਜੀਸ਼ਨ ਜਿਹੜੀ ਆ ਉਹਦੇ 'ਚ ਮਤਲਬ ਖਰਾਬੀ ਇਸ ਤਰ੍ਹਾਂ ਹੈਗੀ ਆ, ਤਾਂ ਉਸ ਮੁਲਕ ਦਾ ਹਾਲ ਕੀ ਹੋਊਗਾ ਜਿੱਥੇ ਮਾਨਸਿਕ ਸਿਚੁਏਸ਼ਨ ਨੂੰ ਮਤਲਬ ਸਿਹਤ ਦਾ ਹਿੱਸਾ ਹੀ ਨਹੀਂ ਮੰਨਿਆ ਗਿਆ। ਬਿਲਕੁਲ ਬਿਲਕੁਲ ਬਿਲਕੁਲ, ਜਿਸ ਮੁਲਕਾਂ ਤੋਂ ਅਸੀਂ ਆਏ ਹਾਂ ਉੱਥੇ ਮੈਂਟਲ ਹੈਲਥ ਨੂੰ ਹੈਲਥ ਦਾ ਹਿੱਸਾ ਨਹੀਂ ਮੰਨਿਆ ਗਿਆ। ਜੇ ਕੋਈ ਬਿਮਾਰ ਹੁੰਦਾ ਮਾਨਸਿਕ ਤੌਰ ਤੇ ਉਹਨੂੰ ਕਿੱਥੇ ਲਿਜਾਇਆ ਜਾਂਦਾ ਤੇ ਕਿਵੇਂ ਹੁੰਦਾ? ਹੁਣ ਜਿਹੜਾ ਸਭ ਤੋਂ ਮਤਲਬ ਵਧੀਆ ਸਾਈਕੈਟ੍ਰਿਸਟ ਦੁਨੀਆ ਦਾ ਡਾਕਟਰ ਇਬਰਾਹਿਮ ਕਪੂਰ, ਜਿਹਨੇ ਸਾਨੂੰ ਇਹ ਦੱਸਿਆ ਕਿ ਤੁਹਾਡਾ ਦਿਮਾਗ ਕਿਵੇਂ ਕੰਮ ਕਰਦਾ ਹੈ, ਉਹ ਸਿਰਫ ਮਤਲਬ ਦੋ ਹੀ ਦੱਸਦਾ ਹੈ ਤਰੀਕੇ ਵੀ ਜਿਹੜਾ ਬੰਦਾ ਕਹਿੰਦਾ ਮੇਰੇ ਕੋਲ ਸ਼ਕਤੀ ਆ ਭੂਤ ਪ੍ਰੇਤਾਂ ਨੂੰ ਕੰਟਰੋਲ ਕਰ ਸਕਦਾ ਜਾਂ ਮੇਰੇ ਕੋਲ ਦੈਵੀ ਸ਼ਕਤੀ ਹੈ, ਉਹ ਕਹਿ ਰਿਹਾ ਵੀ ਮਤਲਬ ਉਹ ਬੰਦੇ ਦਾ ਜਿਹੜਾ ਕੈਮੀਕਲ ਇਮਬੈਲੈਂਸ ਹੋ ਗਿਆ ਬ੍ਰੇਨ ਦੇ ਵਿੱਚ। ਬਿਲਕੁਲ ਬਿਲਕੁਲ, ਜੇ ਉਹ ਕੈਮੀਕਲ ਇਮਬੈਲੈਂਸ ਨਹੀਂ ਹੋਇਆ ਤਾਂ ਫਿਰ ਉਹ ਬੰਦਾ ਝੂਠ ਬੋਲਦਾ। ਦੇਅਰ ਆਰ ਓਨਲੀ 2 ਕੰਡੀਸ਼ਨ ਅੰਡਰ ਵਿੱਚ ਦਾ ਬ੍ਰੇਨ ਵਰਕ। ਬਿਲਕੁਲ, ਔਰ ਉਹਦੇ ਨਾਲ ਨਾਲ ਹੁਣ ਗੱਲ ਇਹ ਹੈਗੀ ਆ ਬਈ ਇਹ ਲੋਕਾਂ ਨੂੰ ਮਤਲਬ ਅਸੀਂ ਕਿਵੇਂ ਸਮਝਾ ਸਕਦੇ ਹਾਂ ਵੀ ਇਹ ਗੱਲ ਕਿਵੇਂ ਆ, ਇਹ ਸਾਡੇ ਭਵਿੱਖ ਦੱਸਣ ਵਾਲੇ, ਇਹ ਸਾਡੇ ਭੂਤ ਕੱਢਣ ਵਾਲੇ, ਇਹਨਾਂ ਨੂੰ ਮਤਲਬ ਆਪਣਾ ਪਤਾ ਹੈ ਵੀ ਸਾਨੂੰ ਕਿਹੜੀ ਡੇਟ ਨੂੰ ਜੇਲ੍ਹ ਹੋਣੀ ਆ। ਬਿਲਕੁਲ, ਆਪਣੇ ਆਪਣਾ ਭਵਿੱਖ ਕਦੀ ਇਹ ਦੱਸ ਸਕਦੇ ਨੇ। ਦੂਸਰੀ ਮੈਂ ਤੁਹਾਨੂੰ ਇੱਕ ਇੰਸੀਡੈਂਟ ਦੱਸਦਾ ਕਿ ਇੱਕ ਵਾਰੀ ਮੇਰੇ ਮਾਮਾ ਜੀ ਨਾ ਵੱਡੇ, ਉਹਨਾਂ ਨੂੰ ਵੀ ਡਿਪਰੈਸ਼ਨ ਦਾ ਇਸ਼ੂ ਹੋ ਗਿਆ ਸੀਗਾ ਤੇ ਉਹ ਮਤਲਬ ਕਾਫੀ ਤਕੜੇ ਮਤਲਬ ਉਹ ਸੀਗੇ, 6 ਫੁੱਟ ਜਵਾਨ ਤੇ ਕੇਸ ਰੱਖੇ ਸੀ ਉਹਨਾਂ ਨੇ, ਤੇ ਉਹਨਾਂ ਨੂੰ ਲੈ ਗਏ ਉੱਥੇ ਬਾਬਿਆਂ ਦੇ ਕੋਲ, ਉੱਥੇ ਲਗਾਏ ਤਾਂ ਉਹਨਾਂ ਨੇ ਇੱਕ ਜਿੱਦਾਂ ਬਾਬੇ ਵੀ ਛੋਟੇ ਵੱਡੇ ਹੁੰਦੇ ਆ ਨਾ, ਵੱਡੇ ਉਹ ਧੂਣੀ ਕੋਲ ਬੈਠੇ ਤੇ ਦੂਏ ਨਾਲ
ਜੈਮਟਾ ਫੜ ਕੇ ਤਾਂ ਉਹ ਮਤਲਬ ਉਹਨੂੰ ਕਹਿੰਦਾ ਬਾਲ ਹਲਾ ਸੈਰ ਹਲਾਉਣ ਲੱਗ ਗਿਆ ਤੇ ਬਾਲ ਉਹਦੇ ਫੜ ਕੇ ਉਹਦੇ ਮਤਲਬ ਇੱਕ ਦੋ ਪਹਿਲਾਂ ਚੈਮਟਾ ਮਾਰਿਆ ਉਹਦੀ ਢੂਹੀ ਤਾਂ ਮਾਮਾ ਤਕੜਾ ਸੀ ਉਹਨੇ ਉਹਦਾ ਚੈਮਟਾ ਖੋ ਕੇ ਉਹਦੇ ਜਦੋਂ ਦੋ ਚਾਰ ਛੱਡੇ ਨਾ ਤਾਂ ਉਹਦਾ ਡੈਗ ਪਿਆ ਬੜਾ ਸਾਧ ਕਹਿੰਦਾ ਯਾਰ ਕਹਿੰਦਾ ਇਹ ਠੀਕ ਹੋਇਆ ਇਹਨੂੰ ਲੈ ਜਾਓ ਮੇਰਾ ਪੁਆਇੰਟ ਤਾਂ ਸਿਰਫ ਇਹ ਹੀ ਹੈ ਬਈ ਜਿੰਨਾ ਜਿਹੜੀ ਸਾਡੀ ਕਮਜ਼ੋਰੀ ਹੈ ਉਹ ਇਹਨਾਂ ਦੀ ਤਾਕਤ ਹੈ ਜਿੰਨਾ ਚਿਰ ਅਸੀਂ ਮਤਲਬ ਇਹ ਗੱਲ ਨੂੰ ਨਹੀਂ ਸਮਝਦੇ ਦੇਖੋ ਨਾ ਰੋਬਰਟ ਇੰਗਰਸੈਲ ਇਹ ਕਹਿੰਦਾ ਕਿ ਸੁਪਰਸਟੀਸ਼ਨ ਚਾਇਲਡ ਆਫ ਇਗਨੋਰੈਂਸ ਐਂਡ ਮਦਰ ਆਫ ਮਿਜ਼ਰੀ ਬਿਲਕੁਲ ਜਿੰਨਾ ਚਿਰ ਤੱਕ ਅਸੀਂ ਮਤਲਬ ਜਿਹੜਾ ਸੋਚ ਢੰਗ ਹੈ ਉਹ ਲੌਜੀਕਲ ਨਹੀਂ ਬਣਾਉਂਦੇ ਅਸੀਂ ਅੱਖਾਂ ਖੋਲ ਕੇ ਨਹੀਂ ਦੇਖਦੇ ਕੀ ਕਰਦੇ ਹਾਂ ਅਸੀਂ ਨਹੀਂ ਕਹਿੰਦੇ ਕਿ ਫਲਾਨੀ ਚੀਜ਼ ਨੂੰ ਮੰਨੋ ਜਾਂ ਨਾ ਮੰਨੋ ਜਿਹਨੂੰ ਵੀ ਮੰਨਦੇ ਹਾਂ ਜੇ ਅੱਖਾਂ ਖੋਲ ਕੇ ਮੰਨੋ ਤਾਂ ਤੁਹਾਨੂੰ ਬਹੁਤ ਕੁਛ ਦਿਸੂਗਾ ਬਿਲਕੁਲ ਜੇ ਅਸੀਂ ਅੱਖਾਂ ਮੀਟ ਲੋਕਾਂ ਨੂੰ ਅੱਖਾਂ ਮੀਟ ਕੇ ਮੰਨਣਾ ਸਿਖਾਇਆ ਹੋਇਆ ਜਦੋਂ ਇਹ ਅੱਖਾਂ ਖੋਲ ਕੇ ਜਿੱਦਾਂ ਹੁਣ ਉਹ ਗੁਰਨਾਮ ਸਿੰਘ ਹੁਣੀ ਡਾਕਟਰ ਕਹਿ ਕੇ ਗਏ ਨੇ ਵੀ ਜੇ ਫਿਜ਼ੀਕਲ ਗੱਲ ਨਹੀਂ ਹੈ ਤਾਂ ਇਹਨੂੰ ਚਿਮਟਿਆਂ ਨਾਲ ਕਿਵੇਂ ਕੱਢਦੇ ਨੇ ਬਿਲਕੁਲ ਬਿਲਕੁਲ ਜਦੋਂ ਚੀਜ਼ ਉਹ ਦੱਸਦੀ ਨਹੀਂ ਤਾਂ ਫਿਰ ਚਿਮਟਾ ਭਰਾਉਣ ਦੀ ਕੀ ਲੋੜ ਆ ਸਵਾਲ ਤਾਂ ਇਹ ਮਾਨਸਿਕ ਆ ਜੇ ਮਾਨਸਿਕ ਹੈ ਤਾਂ ਉਹਦਾ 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 ਹੱਲ ਮਾਨਸਿਕ ਢੰਗ ਨਾਲ ਹੋਣਾ ਚਾਹੀਦਾ ਬਿਲਕੁਲ ਉਹ ਅਸੀਂ ਕਰਨਾ ਨੀ ਆਈ ਕਹਿੰਦੇ ਪਿਛਲਾ ਆ ਫਿਰ ਅਸੀਂ ਇਹ ਜਨਮਾਂ ਕਰਮਾਂ ਜੂਨਾਂ ਨਾਲ ਜੋੜਦੇ ਹੈਗੇ ਆ ਸਾਤੋਂ ਇੱਕ ਲਾਈਫ ਤਾਂ ਸਿੱਧਾ ਨੀ ਹੁੰਦਾ ਬਤਾ 84 ਲੱਖ ਜੂਨ ਕਿਵੇਂ ਸਿੱਧੀ ਕਰਾਂਗੇ ਮੇਰੇ ਵੀਰ ਸਾਜਦੇ ਬਿਰਦੀ ਹੋਣੀ ਜਿਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਸਰ ਤੋਂ ਅਜੇ 10 ਮਿੰਟ ਹੈ ਤੁਸੀਂ ਵੀ ਜਿਹੜੀ ਹੈਗੀ ਆ ਟੈਲੀਫੋਨ ਕਾਲ ਕਰਕੇ ਹੈਲੋ ਜੀ ਕੌਣ ਤੇ ਜੀ ਕਿੱਥੋਂ ਬੋਲਦੇ ਵੈਲਕਮ ਹੈ ਜੀ ਹੈਲੋ ਜੀ ਕੌਣ ਤੇ ਜੀ ਕਿੱਥੋਂ ਬੋਲਦੇ ਆ ਜੀ ਹੈਲੋ ਗੁੱਡ ਈਵਨਿੰਗ ਡਾਕਟਰ ਮਲਹੋਤਰਾ ਹਾਂਜੀ ਹਾਂਜੀ ਮਧੂ ਜੀ ਕੀ ਕਹਿਣਾ ਚਾਹੋਗੇ ਬਰੀਫ ਵਿੱਚ ਦੱਸੋ ਜਰਾ ਹਾਂ ਬਰੀਫਲੀ ਇਹੀ ਕਹਿੰਦੀ ਹਾਂ ਕਿ ਇਹ ਜਿਹੜੇ ਭੂਤ ਚੁੜੇ ਨੇ ਨਾ ਉਹਨਾਂ ਤੋਂ ਜ਼ਿਆਦਾ ਤੋਂ ਉਹਨਾਂ ਤੋਂ ਇੰਨਾ ਡਰ ਨਹੀਂ ਲੱਗਦਾ ਜਿਹਦੇ ਸਾਡੇ ਵਿੱਚ ਘਰ ਆ ਰਹੇ ਨਾ ਭੂਤਾਂ ਚੁੜੇਲਾਂ ਉਹਨਾਂ ਦਾ ਕੀ ਇਲਾਜ ਹੈਗਾ ਪਰ ਸੱਚੀ ਇੱਕ ਗੱਲ ਤੁਹਾਨੂੰ ਦੱਸਦਾ ਮੈਂ ਤੁਹਾਡਾ ਐਕਚੁਲੀ ਪੂਰਾ ਆਰਟੀਕਲ ਨਹੀਂ ਸੁਣਿਆ ਜਿਸ ਪੜ੍ਹ ਰਹੇ ਸੀ ਪਰ ਭੂਤ ਦਾ ਮਤਲਬ ਹੈਗਾ ਪਾਸਟ ਨਿਆਣੇ ਬਾਹਰ ਨਾ ਨਿਕਲਣ ਹਨੇਰੇ ਚ ਨਾ ਡਰਾ ਕੇ ਉਹਨਾਂ ਨੂੰ ਕਹਿਤਾ ਨਾ ਬਾਹਰ ਨੀ ਜਾਣਾ ਭੂਤ ਹੁੰਦੀਆਂ ਚੁੜੇਲਾਂ ਹੁੰਦੀਆਂ ਨੇ ਤੇ ਤੁਹਾਨੂੰ ਛੋਟਾ ਇੰਸੀਡੈਂਟ ਦੱਸ ਦਿੰਦੇ ਸਾਡੇ ਸਕੂਲ ਚ ਨਾ ਇੱਕ ਜਿੱਦਾਂ ਸਾਡੇ ਸੈਕਸ਼ਨ ਹੁੰਦੇ ਨੇ ABC ਜਿੱਦਾਂ ਤੇ ਸਾਡੇ ਮੈਂ ਸੈਕਸ਼ਨ ਏ ਚ ਸੈਕਸ਼ਨ ਬੀ ਚ ਇੱਕ ਲੜਕੀ ਸੀ ਉਹਨੂੰ ਜਿੱਦਾਂ ਫਿੱਟ ਮਿਰਗੇ ਦੌਰੇ ਪੈਂਦੇ ਸੀ ਬਿਲਕੁਲ ਬਿਲਕੁਲ ਹਿਸਟੀਰੀਆ ਵਗੈਰਾ ਹਾਂਜੀ ਤੇ ਟੀਚਰਸ ਨੇ ਕੀ ਐਗਜ਼ਾਮਪਲ ਸੈੱਟ ਕੀਤੀ ਉਹਨੂੰ ਕਮਰੇ ਚ ਬੰਦ ਕਰਕੇ ਆਪਣੇ ਜਿਹੜੇ ਕੁਐਸਚਨ ਪੁੱਛਣੇ ਪੁੱਛ ਲੈਣੇ ਫਿਰ ਉਹਦੀ ਸਿਸਟਰ ਨੂੰ ਬੁਲਾਉਣਾ ਉਹਦੀ ਸਿਸਟਰ ਇੰਨੀ ਅਪਸੈਟ ਹੋਈ ਫਿਰ ਉਹ ਡਾਕਟਰ ਬਣੀ ਤੇ ਨੈਚੁਰਲੀ ਨਾ ਉਹਦੇ ਦਿਮਾਗ 'ਚ ਸੀ ਕਿ ਮੈਂ ਠੀਕ ਕਰਨੀ ਆਪਣੀ ਸਿਸਟਰ ਨਾ ਉਹ ਸਿਰਫ ਫਿੱਟ ਪੈਂਦੇ ਸੀ ਉਹਨੂੰ ਹੋਰ ਕੁਛ ਨਹੀਂ ਸੀ ਉਹਨਾਂ ਨੇ ਕਹਿਤਾ ਦੇਵੀ ਆ ਗਈ ਦੇਵੀ ਆ ਗਈ ਅੱਛਾ ਜੇ ਦੇਵੀ ਆਉਂਦੀ ਹੈ ਤੇ ਹੁਣ ਤੁਸੀਂ ਦੇਖਿਆ ਜਦ ਜਗਰਾਤੇ ਹੁੰਦੇ ਨੇ ਕਿਸੇ ਨਾ ਕਿਸੇ ਨੂੰ ਜ਼ਰੂਰ ਚੜ ਜਾਂਦੀ ਹੈ ਬਿਲਕੁਲ ਬਾਲ ਘਮਾਉਂਦੀਆਂ ਫਿਰ ਮੈਂ ਦੇਖਿਆ GPs ਡਾਕਟਰਸ ਪ੍ਰੋਫੈਸਰਸ ਜਾ ਕੇ ਉੱਥੇ ਪੈਸੇ ਚੜਾਉਂਦੇ ਆ ਮੱਥਾ ਟੇਕਣ ਲੱਗਦੇ ਆ ਉਸ ਲੇਡੀ ਨੂੰ ਪਰ ਹੁਣ ਮੈਂ ਕੌਂਸਰਟ 'ਚ ਜਾਣਾ ਮੈਂ ਤਾਂ ਕਦੀ ਨਹੀਂ ਦੇਖਿਆ ਉੱਥੇ ਜਿਹੜੇ ਸਰੀਰ ਹਿਲਾਉਂਦੇ ਲਾਉਂਦੇ 10-12 ਬੰਦੇ ਡਿੱਗੇ ਪੈਂਦੇ ਉਹਨਾਂ ਤੋਂ ਕੋਈ ਜਾ ਕੇ ਮੱਥਾ ਨਹੀਂ ਟੇਕਦਾ ਕੋਈ ਹੈ ਨਾ ਉਹ ਮਿਊਜ਼ਿਕ ਦਾ ਜਿੱਦਾਂ ਐਡਰਲੀਨ ਹੁੰਦਾ ਨਾ ਉਹ ਉਹਦਾ ਅਸਰ ਹੁੰਦਾ ਐਬਸੋਲੂਟਲੀ ਹੈ ਨਾ ਉਹਦਾ ਕੋਈ ਤੁਸੀਂ ਵਿੱਚ ਲੌਜਿਕ ਕੋਈ ਨਹੀਂ ਦੇਖਣ ਦੀ ਕੋਸ਼ਿਸ਼ ਕਰਦਾ ਪੈਸੇ ਜਿਹਨੇ ਬਣਾਉਣੇ ਉਹ ਬਣਾ ਗਏ ਤੁਸੀਂ ਬਿੱਦੂ ਬਣ ਕੇ ਆਪਣੇ ਤੁਹਾਡੀ ਜੇਬਾਂ ਐਬਸੋਲੂਟਲੀ ਖਾਲੀ ਕਰ ਦਿੱਤਾ ਹੈ ਨਾ ਤੇ ਇਹੀ ਮੈਂ ਕਹਿ ਰਹੀ ਹਾਂ ਕਿ ਜੇ ਅਸੀਂ ਵੀ 21st century 'ਚ ਆ ਕੇ ਸਾਡੇ ਦਿਮਾਗ ਨਹੀਂ ਹਾਲੇ ਤੱਕ ਸੁਧਰੇ ਫਿਰ ਕਦ ਸੁਧਰਨਗੇ ਥੈਂਕ ਯੂ ਮਧੂ ਜੀ ਓਕੇ ਥੈਂਕ ਯੂ ਬਹੁਤ ਬਹੁਤ ਮਿਹਰਬਾਨੀ ਇਹ ਤਾਂ ਸੀ ਜੀ ਮਧੂ ਸ਼ਰਮਾ ਜੀ ਜਿਨ੍ਹਾਂ ਨੇ ਆਪਣੇ ਵਿਚਾਰ ਸਾਨੂੰ ਸਾਂਝੇ ਕੀਤੇ ਤੁਸੀਂ ਵੀ ਯਾਨੀ ਕਿ ਜੇ ਬਰੀਫ ਵਿੱਚ ਗੱਲ ਕਰੋਗੇ ਤਾਂ ਆਪਾਂ ਜਿਹੜੀਆਂ ਕੋਲਸ ਪਿੱਛੇ ਵੇਟ ਕਰ ਰਹੀਆਂ ਮੈਂ ਸਾਰੀਆਂ ਕੋਲਸ ਲੈ ਸਕਦਾ ਮੈਨੂੰ ਪਤਾ ਪਿੱਛੇ ਬਹੁਤ ਕੋਲਸ ਯਾਨੀ ਕਿ ਜਿਹੜੀਆਂ ਹੈਗੀਆਂ ਉਹ ਵੇਟ ਕਰ ਰਹੀਆਂ ਹੈਗੀਆਂ ਕਿਉਂਕਿ ਹੈਲੋ ਜੀ ਕੌਣ ਤੇ ਜੀ ਕਿੱਥੇ ਬੋਲਦੇ ਆ ਵੈਲਕਮ ਹੈ ਜੀ ਹੈਲੋ ਜੀ ਹਰੀਸ਼ ਮਲਹੋਤਰਾ ਹਾਂਜੀ ਕੀ ਕਹਿਣਾ ਚਾਹੋਗੇ ਚਾਂਦ ਜੀ ਅਰਵਿੰਦ ਦਾ ਅੱਜ ਪ੍ਰੋਗਰਾਮ ਆ ਬਹੁਤ ਜ਼ਿਆਦਾ ਇੰਟਰਸਟਿੰਗ ਆ ਹਾਂਜੀ ਜਿੱਦਾਂ ਕਿ ਆ 31st October ਨੂੰ ਸੀਗਾ ਉਹਨੂੰ ਜਿੱਦਾਂ ਕਹਿ ਰਹੇ ਹੁੰਦੇ ਆ ਵੀ 31st October ਨਾਈਟ ਜਿਹੜੀ ਹੈਗੀ ਹੋਲੋਵੀਨ ਦੀ ਹੁੰਦੀ ਆ ਵੀ ਜਿਹੜੇ ਮਰੇ ਹੋਏ ਹੁੰਦੇ ਆਪਣੇ ਕਬਰਾਂ 'ਚੋਂ ਬਾਹਰ ਆ ਜਾਂਦੇ ਅੱਛਾ ਤੁਹਾਨੂੰ ਮਿਲਿਆ ਕੋਈ ਮੈਂ ਉਹ ਦੇਖਦੀ ਸੀ ਆਪਣੀ ਰੋਡ ਤੇ ਵੀ ਮੈਨੂੰ ਤਾਂ ਕੋਈ ਨਹੀਂ ਆਇਆ ਨਜ਼ਰ ਮੈਂ ਕਿਹਾ ਸ਼ਾਇਦ ਕੋਈ ਜਾਣਦਾ ਪਛਾਣਦਾ ਨਜ਼ਰ ਹੀ ਆ ਜਾਊਗਾ ਅੱਛਾ ਨਜ਼ਰ ਨਹੀਂ ਆਇਆ ਪਰ ਇਹਦਾ ਸੀ ਜਿਹੜੇ ਆਹ ਬੱਚੇ ਜਿਹੜੇ ਹੈਗੇ ਆਣ ਕੇ ਡੋਰਾਂ ਖੜਕਾਉਂਦੇ ਆ ਤੇ ਕਹਿੰਦੇ ਆ ਟ੍ਰਿਕ ਟ੍ਰੀਟ ਕਟੀ ਮੈਨੂੰ ਤਾਂ ਉਹ ਯਾਦ ਆ ਗਿਆ ਵੀ ਜਦੋਂ ਇੰਡੀਆ ਦੇ ਵਿੱਚ ਲੋਹੜੀ ਮੰਗਣ ਜਾਈਦੀ ਸੀ ਵੀ ਬਿਲਕੁਲ ਬਿਲਕੁਲ ਉਹ ਹਿਸਾਬ ਆ
इंडिया तो यह गल्लां चलियां आ रही है फलाने डो जिहड़ा हैगा आ ट्री आ उत्थे पिपल दे उत्ते भूत रहिंदा उत्थे ना जाइयो फलाना हुंदा धमकड़ा हुंदा छोटे हुंदिया तो यह डरावा हुंदा सी ਕਿਹੜਾ ਸ਼ੇਰ ਆ ਗਿਆ ਜਾਂ ਫਿਰ ਪੁਲਿਸ ਵਾਲਾ ਆ ਗਿਆ ਜਾਂ ਫਿਰ ਭੂਤ ਆ ਗਿਆ ਏਦਾਂ ਦੀਆਂ ਗੱਲਾਂ ਤਾਂ ਅਸੀਂ ਬਚਪਨ ਤੋਂ ਹੀ ਸੁਣਦੇ ਆ ਰਹੇ ਹਾਂ ਪਰ ਇਹ ਆਪਣੀਆਂ ਆਪਣੇ ਸਾਰੇ ਵਿਚਾਰ ਹੈ ਜਿੰਨੇ ਕੁ ਕਿਸੇ ਨੇ ਵਿਸ਼ਵਾਸ ਕਰਨਾ ਜਾਂ ਟਰੱਸਟ ਕਰਨਾ ਹੈ ਪਰ ਕੋਈ ਭੂਤ ਭਾਤ ਨਹੀਂ ਹੈਗਾ ਨਾ ਕੋਈ ਮਾਤਾ ਹੈਗੀ ਇੱਥੇ ਥੈਂਕ ਯੂ ਜੀ ਇਹ ਤਾਂ ਐਵੇਂ ਗਲਤ ਗੱਲਾਂ ਆ ਗਲਤ ਫਹਿਮੀਆਂ ਆ ਤੁਹਾਡੀਆਂ ਸਾਰਿਆਂ ਦੀਆਂ ਜਿਹੜੇ ਵੀ ਮੰਨਦੇ ਹੈਗੇ ਆ ਥੈਂਕ ਯੂ ਚਾਂਦ ਜੀ ਹੈਵ ਅ ਲਵਲੀ ਲਵਲੀ ਈਵਨਿੰਗ ਬਾਏ ਬਾਏ ਥੈਂਕ ਯੂ ਜੀ ਬਹੁਤ ਬਹੁਤ ਮਿਹਰਬਾਨੀ ਇਹ ਤੁਸੀਂ ਜੀ ਚਾਂਦ ਹੋਣੀ ਜਿਹੜੇ ਲੰਡਨ ਤੋਂ ਜਿਹਨਾਂ ਨੂੰ ਫੋਨ ਕੀਤਾ ਸਰ ਤੋਂ ਅਜੇ ਵੀ 6 ਮਿੰਟ ਹੈ ਭੂਤ ਪ੍ਰੇਤ ਤੁਹਾਡੇ ਖਿਆਲ ਸਰ ਹੁੰਦੇ ਆ ਨਹੀਂ ਹੁੰਦੇ ਆ ਕੀ ਇਹ ਜਿਹੜੀ ਆ ਕੋਈ ਮਾਨਸਿਕ ਰੋਗ ਹੈ ਜਾਂ ਕਿਹੜਾ ਕੈਮੀਕਲ ਸਾਡੇ ਵਿੱਚ ਉਥਲ ਪੁਥਲ ਵੀ ਹੋ ਸਕਦੀ ਹੈ ਹਾਰਮੋਨ ਜਿਹੜੀਆਂ ਜੀ ਹੈਲੋ ਜੀ ਹੈਲੋ ਜੀ ਕੌਣ ਤੇ ਜੀ ਕਿੱਥੇ ਬੋਲਦੇ ਆ ਵੈਲਕਮ ਹੈ ਜੀ ਹੈਲੋ ਹਰੀਸ਼ ਜੀ ਪਿੰਡ ਚਮਕੀਲਾ ਬੋਲ ਰਹੇ ਸਰ ਜੀ ਹਾਂਜੀ ਕੀ ਕਹਿਣਾ ਚਾਹੋਗੇ ਹਾਂਜੀ ਹਾਂਜੀ ਬਸ ਉਹ ਵਹਿਮਾਂ ਚ ਜਿੱਦਾਂ ਦੁਨੀਆ ਪਈ ਆ ਸਾਡਾ ਕੰਟਰੀਆਂ ਦੇ ਵਿੱਚ ਚੱਲਦਾ ਹੈ ਪਹਿਲਾਂ ਤੋਂ ਬਚਪਨ ਤੋਂ ਇਹ ਚੀਜ਼ਾਂ ਸਾਨੂੰ ਮਿਲਦੀਆਂ ਤਾਂ ਕੀ ਕਰ ਸਕਦੇ ਨਾ ਤੇ ਇਹਦਾ ਇਲਾਜ ਤਾਂ ਇਹੀ ਆ ਵੀ ਜੇ ਚੰਗੀਆਂ ਕਿਤਾਬਾਂ ਪੜ੍ਹੀਆਂ ਜਾਣ ਚੰਗੀਆਂ ਪਿਕਚਰਾਂ ਦੇਖੀਏ ਜਾਂ ਚੰਗੇ ਆਪਣੇ ਆਪ ਨੂੰ ਚੰਗਾ ਬਣਾਈਏ ਤਾਂ ਵਧੀਆ ਗੱਲ ਆ ਮੈਂ ਤੁਹਾਨੂੰ ਇੱਕ ਗੱਲ ਸ਼ੇਅਰ ਕਰਨੀ ਸੀ ਕਹਿੰਦੇ ਹੁੰਦੇ ਘਰ ਤੋਂ ਸ਼ੁਰੂ ਕਰੋ ਹਾਂਜੀ ਅੱਛਾ ਮੈਂ ਆਪਣੇ ਪਿੰਡ ਦੀ ਗੱਲ ਲੱਗਿਆ ਕਰਨ ਥੋੜਾ ਚਿਰ ਹੋਇਆ ਪਿਛਲੇ ਸ਼ਾਇਦ ਸੰਡੇ ਉਹਨੇ ਕੀਤਾ ਆਪਣੇ ਪ੍ਰੋਗਰਾਮ ਕੋਈ ਰੱਖਿਆ ਦੋ ਤਿੰਨਾਂ ਪਿੰਡਾਂ ਨੇ ਰਲ ਕੇ ਅੱਛਾ ਜੀ ਕਹਿੰਦੇ ਜੀ ਸੰਤਾਂ ਨੇ ਆਉਣਾ ਤੇ ਮੈਂ ਕਿਹਾ ਚਲੋ ਬਹੁਤ ਸੋਹਣੀ ਗੱਲ ਆ ਪਤਾ ਲੱਗਿਆ ਸੰਤ ਵੀ ਕੋਈ ਆਪਣੇ ਪ੍ਰੇਮ ਜੀ ਕਾਫੀ ਪਹੁੰਚੇ ਹੋਣੇ ਆ ਉਹ ਚਲੋ ਨਾ ਨੀ ਮੈਂ ਪਰ ਚਲੋ ਉਹ ਨੀ ਆਉਣਾ ਸੀਗਾ ਤਾਂ ਤੁਹਾਨੂੰ ਸ਼ਾਇਦ ਵਧੀਆ ਲੱਗੂ ਗੱਲ ਅੱਛਾ ਜੀ ਉਹ ਨੀ ਆਉਣਾ ਤੇ ਸਾਨੂੰ ਪਤਾ ਲੱਗਿਆ ਚਲੋ ਮੈਂ ਕਿਹਾ ਬਹੁਤ ਸੋਹਣੀ ਗੱਲ ਆ ਤੇ ਮੈਂ ਕਿਹਾ ਮੈਨੂੰ ਇੱਕ ਚੀਜ਼ ਦੱਸਿਓ ਫਿਲਮ ਬਣਾ ਕੇ ਭੇਜੋ ਵੀ ਆਏ ਤਾਂ ਗਏ ਕੀ ਵਿੱਚੋਂ ਪਿੰਡ ਲਈ ਕੀ ਸੁਧਾਰ ਹੋਇਆ ਕੀ ਹੋਇਆ ਚੀਜ਼ ਤਾਂ ਇਹ ਹੈ ਨਾ ਉਹ ਕਹਿੰਦੇ ਜੀ ਪਾਏ ਸੀਗੇ ਬਹੁਤ ਸੋਹਣਾ ਪ੍ਰੋਗਰਾਮ ਹੋਇਆ ਮੈਂ ਕਿਹਾ ਚਲੋ ਵਧਾਈਆਂ ਤੁਹਾਨੂੰ ਬਹੁਤ ਸੋਹਣਾ ਹੋ ਗਿਆ ਮੈਂ ਕਿਹਾ ਕੀ ਹੋਇਆ ਕਹਿੰਦੇ ਜੀ ਲੰਗਰ ਲਗਾਇਆ ਸੀ ਮੈਂ ਕਿਹਾ ਜੇ ਲੰਗਰ ਲੱਗਾ ਸੀ ਲੰਗਰ ਤਾਂ ਉਸ ਲਈ ਤਿਆਰ ਹੋ ਜਾਂਦਾ ਜਿਸ ਵੇਲੇ ਫਸਲ ਤਿਆਰ ਹੋ ਕੇ ਨਾ ਪੈਕੇਜ ਹੋ ਕੇ ਸਹੀ ਜਗ੍ਹਾ ਤੇ ਟਿਕ ਜਾਵੇ ਉਹ ਲੰਗਰ ਹੀ ਹੁੰਦਾ ਉਸ ਲਈ ਅੱਛਾ ਮੈਂ ਕਿਹਾ ਹੋਰ ਦੱਸੋ ਕਹਿੰਦੇ ਕੀਰਤਨ ਮੈਂ ਕਿਹਾ ਕੀਰਤਨ ਘਰ ਬਹਿ ਕੇ ਟੈਲੀਫੋਨ ਤੇ ਸੁਣ ਸਕਦੇ ਹਾਂ ਵੀ ਹੋਰ ਦੱਸੋ ਕਹਿੰਦੇ ਬਸ ਜੀ ਦਰਸ਼ਨ ਕਰਨ ਗਏ ਸੀ ਅੱਛਾ ਬਾਅਦ ਚੈਂਡ ਤੇ ਪਤਾ ਲੱਗਾ ਮੈਂ ਕਿਹਾ ਵੀ ਦਰਸ਼ਨ ਕਰ ਕੀਤੇ ਕਹਿੰਦੇ ਨਹੀਂ ਜੋ ਆਏ ਨੀ ਸੀਗੇ ਇਸ ਕਰਕੇ ਕਰੋਨਾ ਚੱਲ ਰਿਹਾ ਮੈਂ ਕਿਹਾ ਚਲੋ ਜੀ ਬਸ ਆਹੀ ਗੱਲ ਸੀ ਕਰੋਨੇ ਤੋਂ ਡਰ ਰਹੇ ਸੰਤ ਤਾਂ ਉੱਥੇ ਕੀ ਕਰਨੇ ਤੁਸੀਂ ਤਾਂ ਉਹ ਕੀਰਤਨ ਕਰਨ ਵਾਲੇ ਉਹ ਵੀ ਘਰੋਂ ਕੱਢੇ ਹੋਏ ਲਾਲ ਇਹੀ ਗੱਲ ਹੋ ਗਈ ਵੀ ਉਹ ਵੀ ਕੱਢੇ ਹੋਏ ਹੋ ਗਏ ਇੱਕ ਤਰ੍ਹਾਂ ਵੀ ਜਾਣੀ ਉਹ ਜੇ ਉਹਨਾਂ ਨੂੰ ਕੁਛ ਕਰੋਨਾ ਹੋ ਗਿਆ ਤਾਂ ਕੋਈ ਗੱਲ ਨਹੀਂ ਸੰਗਤ ਨੂੰ ਕਰੋਨਾ ਹੋ ਗਿਆ ਤਾਂ ਕੋਈ ਗੱਲ ਨਹੀਂ ਜਿਹੜਾ ਬੰਦੇ ਜਿਹੜੇ ਪ੍ਰੇਮ ਜੀ ਬੰਦਾ ਭੂਤਾਂ ਨੂੰ ਬਸ ਕਰ ਸਕਦਾ ਉਹ ਕਰੋਨੇ ਨੂੰ ਨਹੀਂ ਬਸ ਕਰ ਸਕਦਾ ਗੱਲ ਤਾਂ ਇਹ ਹੀ ਆ ਮੈਂ ਤਾਂ ਕਹਿੰਦਾ ਭੂਤ ਨਹੀਂ ਕਰ ਰਿਹਾ ਕਰੋਨੇ ਜੀ ਬਣ ਕੇ ਆ ਗਿਆ ਇਹ ਕਰੋਨਾ ਕਿਤੇ ਭੂਤ ਹੀ ਤਾਂ ਨਹੀਂ ਅਸਲ ਵਿੱਚ ਸਰ ਜੀ ਇਹ ਵੈਸੇ ਵਹਿਮ ਆ ਜਿੱਦਾਂ ਨੂੰ ਤੁਸੀਂ ਸੋਚ ਰੱਖਦੇ ਉਦਾਂ ਦਾ ਇਨਸਾਨ ਬਣ ਜਾਂਦਾ ਦੇਖੋ ਫਿਲਮਾਂ ਦੇਖਦੇ ਇੱਥੇ ਬੱਚੇ ਫਿਲਮਾਂ ਦੇਖ ਕੇ ਆਉਂਦੇ ਆ ਉਹ ਚੌਪ ਕਰਕੇ ਆਣ ਕੇ ਦੇਖ ਜਾਂ ਬਹਿ ਜਾਂਦੇ ਘਰ ਵੱਲ ਨੂੰ ਸਿੱਖਿਆ ਇਹੋ ਜਿਹੀ ਦਿੱਤੀ ਜਾਂਦੀ ਕਿ ਅਸੀਂ ਫਿਲਮ ਦੇਖ ਕੇ ਆਏ ਹਾਂ ਫਿਲਮ ਇੱਕ ਫਿਲਮ ਹੀ ਆ ਬਿਲਕੁਲ ਬਿਲਕੁਲ ਸਾਡੇ ਇੰਡੀਆ ਥੋੜ੍ਹਾ ਜਿਹਾ ਵੱਖਰਾ ਰਿਐਕਸ਼ਨ ਹੁੰਦਾ ਆ ਮਹਾਭਾਰਤ ਚੱਲੀ ਸੀ ਸਾਡੇ ਉਹ ਪਿੰਡ ਦੇ ਵਿੱਚ ਇੱਕ ਵਾਰੀ ਉਹ ਮੁੰਡੇ ਜਦੋਂ ਤੀਰ ਕਮਾਨ ਖੇਡਦੇ ਆ ਉਹ ਤੀਰ ਮਾਰਿਆ ਤਾਂ ਸਿੱਧਾ ਹੀ ਜਾ ਕੇ ਮੁੰਡੇ ਦੀ ਅੱਖ ਤੇ ਲੱਗਾ ਤਾਂ ਹੁਣ ਉਹ ਨੌਜਵਾਨ ਹੈ ਇਸ ਵੇਲੇ ਅੱਖ ਮਸੀ ਪਤਾ ਨਹੀਂ ਕਿੰਨਾ ਸਮਾਂ ਲੱਗਾ ਠੀਕ ਹੋਣ ਨੂੰ ਇਹ ਰਿਐਕਸ਼ਨ ਇਹੋ ਜਿਹੀਆਂ ਚੀਜ਼ਾਂ ਦੇ ਹੁੰਦੇ ਇੱਦਾਂ ਇੱਕ ਭੂਤ ਦੇ ਵੀ ਤਾਂ ਫਰਕ ਪੈਣਾ ਹੀ ਆ ਸਰ ਜੀ ਥੈਂਕ ਯੂ ਤੁਹਾਡਾ ਬਹੁਤ ਥੈਂਕ ਯੂ ਜੀ ਪ੍ਰੇਮ ਜੀ ਸਰ ਤੋਂ 3 ਮਿੰਟ ਜੀ ਵੀ ਹੈ ਜੇ ਤੁਸੀਂ ਟੈਲੀਫੋਨ ਕਾਲ ਕਰਨੀ ਆ ਨਹੀਂ ਤਾਂ ਮੈਂ ਸਾਰੇ ਕਾਲਰਸ ਦਾ ਤਹਿ ਦਿਲ ਤੋਂ ਧੰਨਵਾਦੀ ਹੈਗਾ ਜਿਨ੍ਹਾਂ ਨੇ ਅੱਜ ਬਹੁਤ ਹੀ ਕੰਸਟਰਕਟਿਵ ਜਿਹੜੀ ਸੀ ਕੰਟਰੀਬਿਊਸ਼ਨ ਪਾਈ ਹੈਗੀ ਆ ਅਤੇ ਇਸ ਪ੍ਰੋਗਰਾਮ ਨੂੰ ਬਹੁਤ ਹੀ ਹਰਮਨ ਪਿਆਰਾ ਯਾਨੀ ਕਿ ਬਣਾਉਣ ਵਿੱਚ ਤੁਹਾਡੀ ਸਾਰਿਆਂ ਦੀ ਬਹੁਤ ਵੱਡੀ ਇਹਦੇ ਵਿੱਚ ਦੇਣ ਹੈਗੀ ਆ ਮੈਂ ਤੁਹਾਡਾ ਬਹੁਤ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹੈਗਾ ਅਤੇ ਤੁਹਾਨੂੰ ਪ੍ਰੋਗਰਾਮ ਕਿਹੋ ਜਿਹਾ ਲੱਗਾ ਇਹਦੇ ਬਾਰੇ ਜ਼ਰੂਰ ਆਪਣੇ ਵਿਚਾਰ ਦੱਸਣੇ ਇਸ ਪ੍ਰੋਗਰਾਮ ਵਿੱਚ ਕਿੱਥੇ ਜਿਹੜਾ ਹੈਗਾ ਆਪਾਂ ਇਹਨੂੰ ਇੰਪਰੂਵ ਕਰ ਸਕਦੇ ਹੈਗੇ ਉਹਨਾਂ ਬਾਰੇ ਵੀ ਜਿਹੜਾ ਹੈਗਾ ਮੈਨੂੰ ਸੁਜੈਸ਼ਨ ਜ਼ਰੂਰ ਦੇਣੇ ਤਾਂ ਕਿ ਆਪਾਂ ਇਹੋ ਜਿਹਾ ਪ੍ਰੋਗਰਾਮ ਯਾਨੀ ਕਿ ਲੈ ਕੇ ਆਉਂਦਾ ਰਹਾਂ ਮੈਂ ਜਿਹੜੇ ਕਿ ਆਮ ਲੋਕਾਂ ਨਾਲ ਸੰਬੰਧਿਤ ਹੈਗੇ ਤੁਹਾਡੇ ਨਾਲ ਸੰਬੰਧਿਤ ਹੈ ਮੇਰੇ ਨਾਲ ਸੰਬੰਧਿਤ ਹੈਗੇ ਆ ਅਤੇ ਆਪਣੇ ਸਮਾਜਿਕ ਜਿਹੜੇ ਮਸਲੇ ਹੈਗੇ ਜਿਨ੍ਹਾਂ ਤੋਂ ਬਹੁਤ ਸਾਰੇ ਲੋਕ ਪੀੜਿਤ ਹੈਗੇ ਆ ਮਾਨਸਿਕ ਤੌਰ 'ਤੇ ਪੀੜਿਤ ਹੈਗੇ ਆ ਆਰਥਿਕ ਤੌਰ 'ਤੇ ਪੀੜਿਤ ਹੈਗੇ ਆ ਅਤੇ ਜਿਹੜਾ ਹੈਗਾ ਫਿਜ਼ੀਕਲ ਤੌਰ 'ਤੇ ਜਿਹੜਾ ਹੈਗਾ ਪੀੜਿਤ ਹੈਗੇ ਆ ਉਹਨਾਂ ਤੋਂ ਉਹਨਾਂ ਦਾ ਜੇ ਯਾਨੀ ਕਿ ਬਚਾਅ ਹੋ ਸਕੇ ਅਤੇ ਖੁਸ਼ਹਾਲ ਜ਼ਿੰਦਗੀ ਜੀ ਸਕਣ ਅਤੇ ਇਸ ਕਰਕੇ ਯਾਨੀ ਕਿ ਜਿਹੜਾ ਹੈਗਾ ਕੋ ਹੈ ਜੀ ਜੇ ਆਪਣੇ ਟੈਕਨੀਸ਼ੀਅਨ ਸਾਹਿਬ ਜੇ ਕੋਈ ਕਾਲ ਹੈਗੀ ਤਾਂ ਮੈਂ ਲੈ ਸਕਦਾ
हाँ जी हेलो जी, कौन से जी, कितने बोल रहे हैं सर? तो जी डेढ़ मिनट बोल रही हूँ। आपका ये प्रोग्राम सुना भूतों के ऊपर, हाँ जी बहुत ही अच्छा प्रोग्राम है, आप जागरूक कर रहे हैं लोगों को। हाँ। मैं एक किस्सा बताना चाहती हूँ जो कि मैंने पढ़ा था कि पंजाब में एक जगह है वो जहाँ पर वहाँ पर वो लोग बोलते थे कि यहाँ ना भूत आता है, उसका सिर्फ उसकी लाठी नहीं है, उसका सिर्फ एक आता है सामने सिर पे उसकी गठी उठाई होती है और वो आ रहा था, उसकी टांगे नहीं होती, वो चला आता है। तो एक एक शख्स था, उसने कहा कि मैं फाइंड आउट करूंगा ये सच्ची बात है। तो वो उसने मोटर बाइक ली और मोटर बाइक की लाइट जब जलाई तो वो उसको दिखाई दिया, वो आदमी चलता हुआ आ रहा उसकी तरफ, पर उसकी लाठी नहीं है। तो पर उसने फिर भी हिम्मत करके वो आगे गया तो देखा कि अंधेरा इतना था कि जो उसने पैंट डाली थी वो काले रंग की थी। अंधेरे में वो काला रंग की जो पैंट तो दिखाई दे ना, तो ऊपर का दिखाई देता था। वो उसे देख के उसका रानू से सुबह आके सारे पिन को गांव को बताया कि यहाँ तक वो भूत नहीं है जिसके आप डर रहे हो, वो भूत भूत नहीं है, वो एक आदमी है शख्स, सफेद रंग का कुर्ता डाला हुआ, उसे पोटली उठाई हुई है, नीचे काली पैंट डाली होती है, अंधेरे में वो दिखाई नहीं देती। लोगों को पागल बनाया जाता है और कुछ नहीं है। तो इन चीजों में अब बिल्कुल भी वो नहीं है, ये साइकोलॉजी का इफेक्ट पड़ता है। कई बार बच्चों को हम कह देते हैं, जैसे मुझे छोटी होते मेरे भाइयों ने कहा कि अगर देख वो पर्दा हिल रहा है ना, तो मुझे वो पर्दा हिलने लगा दिखाई देने लगा जैसे वो पर्दा हिलता है। मैंने बोला मैं बाहर नहीं जाऊंगी क्योंकि वो पर्दा हिल रहा है। तो मेरे मम्मी डैडी फिनिश हो गया। आपका बहुत बहुत धन्यवाद, आपका बहुत अच्छा प्रोग्राम, लोगों को जागरूक कर रहे हो, धन्यवाद मुझे समय देने का। थैंक यू अर्चना जी। अर्चना जी अगले हफ्ते थोड़े लिए मैं एक होर प्रोग्राम कोई हुआ लैके आऊँगा, तो मैं थोड़े टैलीफोन कॉल्स की इंतजार रहूगा कि ता कि तुम शिरकत कर सको तो असी इस प्रोग्राम होर भी रिड़क सकीए तो वो तो वोगों जो है जागरूक कर सकी। इतने मैं जाए दौ। थैंक यू वेरी मच, हैव ए गुड डे एंड बेस्ट विशेज। बाय बाय।